सत श्री अकाल जी, स्वागत करते सारे दर्शकों का एक बार फिर तो अपने शो के और एक बार फिर तो द इमीग्रेशन लॉन्च तो साढ़े नाल सी आई सी सी मैंबर मिस्टर जतिन सानी हाजिर ने। सो इमीग्रेशन लॉन्च की गल कर लिए तो हर बार असं कहने कि स्पाउजल ओपन वर्क परमिट में लैके पंजाब दे विच बहुत चर्चा विच ने। हर रोज़ जो इस मंच से बैठते हैं तो पांच सत्त पासपोर्ट जोड़े ने वो साडे कोल हुंदे ने। अज भी छे पासपोर्ट साडे कोल आए हैं और हर बार कैंडीडेट्स को असं स्टूडियो में बुलाने जो पासपोर्ट डिलीवर करते हैं ताकि लोगों को यकीन हो जाए कि कैंडीडेट्स ने जोड़े हर बार नवे पासपोर्ट कलैक्शन नहीं आते हैं, क्योंकि बहुत सारे कंसल्टेंट की करते हैं, सोशल मीडिया जमाना है, दो चार पासपोर्ट के वीजे आ गए, उन्होंने दो चार दस पाँ सौ बना के विखाते, पर इतने हर बार कैंडीडेट नवा आता है, पासपोर्ट कलैक्शन थोड़े सामने होंगी है और उस चीज़ में सोशल मीडिया से जोड़ा है वो पोस्ट करते हैं ताकि रिकॉर्ड रह सके। सो अज जो साढ़े को पासपोर्ट आए हैं, मैं नाम सब तो पहला दस दिना, उस तो बाद हर एक कैंडीडेट ने तो मुलाकात करावे। सब तो पहला पासपोर्ट जो सा आया वो है मिस्टर नरेश शर्मा। सो नरेश शर्मा का स्पाउजल ओपन वर्क परमिट जो अपरूव है। नैक्सट कैंडीडेट साढ़े को ने सुखप्रीत सिंह, इन्ह का भी स्पाउजल ओपन वर्क परमिट अपरूव है। थर्ड कैंडीडेट अभिसंचन शर्मा, इन्ह का पासपोर्ट भी जोड़ा साढ़े को आ चुका है, इन्हों का स्पाउजल ओपन वर्क परमिट अपरूव होया। फोर्थ कैंडीडेट साढ़े को इंदरजीत सिंह, स्पाउसल ओपन वर्क परमिट वाले, और दो पासपोर्ट होर साढ़े को अज रिसीव हुए, टोटल छे पासपोर्ट ने, चार मैं तुम्हें ऑलरेडी दस चुका। संदीप सिंह, इन्हों का भी स्पाउसल ओपन वर्क परमिट जोड़ा है अपरूव हो चुका है। एंड लास्ट पासपोर्ट इज जगजीत सिंह, इन्हों का भी स्पाउसल ओपन वर्क परमिट अपरूव है। सो ये टोटल छे पासपोर्ट ने जिन्हों का स्पाउजल ओपन वर्क परमिट अपरूव हुए हैं। द इमीग्रेशन लॉन्च की टीम को इन्होंने अपने वीजे अप्लाई किए, भरोसा विखाया और उन्होंने भरोसे से खरा उतरते हुए स्पाउजल ओपन वर्क परमिट अपरूव हो चुके हैं। सो मेरे नाल मिस्टर जतिन सानी हाजिर ने, जो कि कैनेडा सरकार कैनेडा हाई कमीशन तो अपरूवड कंसल्टेंट ने, अपरूवड लॉयर ने, अपरूवड वकील ने। सो कोई भी कनेडा का केस जो तुम अपलाई करना एक मंजूरशुदा वकील राही अपलाई करो तो वीजा चांसिस ज़्यादा होंगे ने। जतिन जी का स्वागत करा नाल दी नाल साडे कोल फर्स्ट पासपोर्ट जिन्हां नूं तुसीं देना, नरेश शर्मा भी हाजिर ने। नरेश जी तुहाडा भी स्वागत है, जतिन तुहाडा स्वागत है। बहुत बहुत धन्यवाद मनीष जी। सो जतिन जी हुण किस तरह रिजल्ट आ रहे हैं? पिछली बार आपां मिले सी ते तीन चार महीने दे विच तुसीं कहा कि रिजल्ट आ रहे हैं, हुण प्रेजेंट सिनेरियो की है? सर जिवें अज अगस्त की 23 तरीक हुई है तो ऑलमोस्ट सानूं नीयर अबाउट 40 अपरूवल्स स्पाउजल ओपन वर्क परमिट दियां इस महीने च मिल चुकियां ने। सो ट्रेंड जिहड़ा ड्रास्टिकली चेंज हो चुका है। जिहड़ी टाइमलाइन पहला अराउंड 4 महीने च अपरूवल्स आ रही सीगियां ओपन वर्क परमिट दियां, रीसेंटली सानूं जिहड़ियां अपरूवल्स रिसीव हुई हैं वो ऑलमोस्ट जुलाई दियां जिहड़े केसिस सबमिट किए सीगे उन्हां दियां भी अपरूवल्स आ गईयां। सो ट्रेंड बहुत ही पॉजिटिव है तो जिहड़े भी एप्लीकेंट कैनेडा पहुँचना चाहते हैं जिवें स्पाउजेस उन्होंने सितंबर इनटेक च जा रहे हैं हुण अगे, सो उन्होंने वेट करन दी बिल्कुल भी लोड़ नहीं है। असं हर वारी कहते हैं कि इमीडिएटली अपनी फाइल करो ओपन वर्क परमिट एप्लीकेशन दी, सो दैट कि तुसीं जल्दी तो जल्दी अपने स्पाउस दा उत्थे कैनेडा च इकट्ठे हो सको। जी जी, सो नरेश जी बहुत बहुत मुबारक, तुहाडा पासपोर्ट जिहड़ा है वो साडे कोल पहुँच चुका है और मैं चाहूँगा कि तुहाडा पासपोर्ट तुहानूं असीं हैंड ओवर करिए और दर्शकों नूं दिखा दो अपना वीजा जिहड़ा लग्गा है पासपोर्ट ते। मैं देख पा रहा नरेश जी तुहाडा प्रोफाइल, तुसीं मर्चेंट नेवी दे विच हो और ऑलमोस्ट तुसीं 3-5-6 बार पहले अपना वीजा रिफ्यूज़ करवा चुके हो। जी सर, पहला कैनेडा रिफ्यूजल 2016 के, उस तो बाद 3 बार तुसी यूएस का रिफ्यूजल करवाया, फिर एक यू 2 बार फिर यूएस का वीजा जो रिफ्यूजल हुई, 5 बार अमरीका का रिफ्यूजल और 1 बार कनेडा का रिफ्यूजल। सो 6 बार रिफ्यूजल तो बाद 7वीं बारी हिम्मत किवें पै गई केस अपलाई करन दी? जी मेरी वाइफ का भी इतों ही अपलाई होया सी ते उस तो बाद मैं लोकेशन नूं मिलिया सी उहनां दे रेफरेंस तो ते उहनां ने मैनूं पूरी श्योरिटी दित्ती वी वीजा आएगा। ਕੋਈ ਮਤਲਬ ਹੈ ਜਿਹੜੀ 6 ਰਿਫਿਊਜ਼ਲ ਹੋਈਆਂ ਸੀ? ਹਾਂਜੀ, ਇਹ ਤੁਹਾਡੇ ਵਾਈਫ ਦੇ ਵੀਜ਼ਾ ਲੱਗਣ ਤੋਂ ਪਹਿਲਾਂ ਦੀ ਹੋ ਗਈਆਂ ਸੀ ਜਾਂ ਵਿਆਹ ਤੋਂ ਬਾਅਦ ਵੀ ਰਿਫਿਊਜ਼ਲ ਹੋਈਆਂ? ਨਹੀਂ, ਵਿਆਹ ਤੋਂ ਪਹਿਲਾਂ ਨਹੀਂ ਹੈ ਜੀ। ਵਿਆਹ ਤੋਂ ਪਹਿਲਾਂ ਨਹੀਂ ਹੈ? ਹਾਂਜੀ, ਮਤਲਬ ਵਿਆਹ ਤੋਂ ਬਾਅਦ ਤੁਸੀਂ ਫਿਰ ਇੱਕ ਚੰਗੇ ਕੰਸਲਟੈਂਟ ਨੂੰ ਮਿਲੇ? ਹਾਂਜੀ, ਆਪਣੀ ਵਾਈਫ ਦਾ ਵੀਜ਼ਾ ਉੱਥੋਂ ਲਵਾਇਆ? ਹਾਂਜੀ, ਤਾਂ ਲੱਗਾ ਕਿ ਜੇ ਮੇਰੀ ਵਾਈਫ ਦਾ ਵੀਜ਼ਾ ਲੱਗ ਸਕਦਾ ਤਾਂ 6 ਵੀ ਰਿਫਿਊਜ਼ਲਾਂ ਤੋਂ ਬਾਅਦ ਮੇਰਾ ਵੀਜ਼ਾ ਵੀ ਲੱਗ ਸਕਦਾ ਹੈ? ਬਿਲਕੁਲ ਸਰ ਜੀ। ਤੇ 6 ਰਿਫਿਊਜ਼ਲਾਂ ਤੋਂ ਬਾਅਦ ਪੰਜਾਬ ਦੇ ਚਲੋ ਕਿਸੇ ਵੀ ABC ਕੰਸਲਟੈਂਟ ਨੂੰ ਤੁਸੀਂ ਰਿਫਿਊਜ਼ਲਾਂ ਲਵਾਈਆਂ ਹੋਣਗੀਆਂ, 7ਵੀਂ ਵਾਰੀ ਡਰ ਕਿੰਨਾ ਸੀ? ਨਹੀਂ ਡਰ ਜੀ ਕੋਈ ਨਹੀਂ ਸੀਗਾ ਜੀ ਮੇਰਾ, ਮੈਨੂੰ ਪਹਿਲੇ ਦਿਨ ਹੀ ਲੋਕੇਸ਼ ਸਰ ਨੇ ਪੂਰਾ ਸ਼ੋਰਟੀ ਨਾਲ ਗਿਆ ਸੀ ਵੀ ਟੈਨਸ਼ਨ ਨਾ ਲੈ। ਤੇ ਜਦੋਂ 6 ਰਿਫਿਊਜ਼ਲ ਆਈਆਂ ਉਦੋਂ ਕੰਸਲਟੈਂਟ ਮਤਲਬ ਸ਼ੋਰਟੀ ਨਹੀਂ ਦਿੱਤੀ ਸੀ ਵੀਜ਼ਾ ਦੀ? ਨਹੀਂ ਹਾਂਜੀ, ਸ਼ੋਰਟੀ ਤੇ ਉਦੋਂ ਵੀ ਦਿੱਤੀ ਸੀ, ਪਰ ਪਤਾ ਸੀਗਾ ਜੀ ਕਿਉਂਕਿ ਰੋਜ਼ ਆਪਾਂ ਉੱਥੇ ਕੇਸ ਦੇਖਦੇ ਸੀ, ਕਈ ਬੰਦੇ ਵਿਚਾਰੇ ਮੂੰਹ ਲਟਕਾ ਕੇ ਨਿਕਲਦੇ ਹੁੰਦੇ ਸੀ ਤੇ ਇਸ ਕਰਕੇ। ਤੇ ਇਮੀਗ੍ਰੇਸ਼ਨ ਲੌਂਜ ਦੇ ਦਫ਼ਤਰ ਚ ਕੋਈ ਮਤਲਬ ਦੇਖਿਆ ਬੰਦਾ ਐਸਾ ਮੂੰਹ ਲਟਕਾ ਕੇ ਨਿਕਲਦਾ ਹੋਇਆ? ਨਹੀਂ ਬਿਲਕੁਲ ਨਹੀਂ, ਮੈਂ ਤੇ ਇਹਨਾਂ ਦਾ ਸੋਸ਼ਲ ਮੀਡੀਆ ਦਾ ਪੇਜ ਵੀ ਡੇਲੀ ਚੈੱਕ ਕਰਦਾ, ਡੇਲੀ ਨਵਾਂ ਅਪਡੇਟ ਰਹਿੰਦਾ ਤੇ
ਥੋੜਾ ਪੋਜ਼ਿਟਿਵ ਰਹਿੰਦੇ ਵੀ ਖੁਦ ਵੀ ਦੇਖੋ ਕਮ ਸੇ ਕਮ 6-7 ਮਹੀਨੇ ਤੋਂ ਤਾਂ ਮੈਂ ਵੀ ਨਾਲ ਸੋਸ਼ਲ ਮੀਡੀਆ ਤੇ ਬੈ ਕੇ ਇਹ ਚੀਜ਼ਾਂ ਜਿਹੜੀਆਂ ਅਸੀਂ ਬਿਆਨ ਕਰਦੇ ਕਿ ਅੱਜ 10 ਵੀਜ਼ੇ ਆ ਗਏ ਅੱਜ 15 ਵੀਜ਼ੇ ਆ ਗਏ ਤੁਸੀਂ ਸੋਸ਼ਲ ਮੀਡੀਆ ਪੇਜ ਨੂੰ ਰੋਜ਼ ਫੋਲੋ ਕਰਦੇ ਹੋ ਜਦੋਂ ਵੇਖਦੇ ਸੀ ਅੱਜ 15 ਵੀਜ਼ੇ ਲੱਗ ਗਏ ਅੱਜ 14 ਵੀਜ਼ੇ ਲੱਗ ਗਏ ਅੱਜ 12 ਲੱਗ ਗਏ ਤੇ ਆਪਣੀ ਉਡੀਕ ਕਦੋਂ ਸੀ ਕਿ ਮੈਨੂੰ ਕਦੀ ਫੋਨ ਆਊਗਾ ਕਿ ਤੇਰਾ ਵੀਜ਼ਾ ਲੱਗ ਗਿਆ ਨਹੀਂ ਮੈਨੂੰ ਲੋਕੇਸ਼ ਸਰ ਨੇ ਬੋਲਿਆ ਸੀ ਸਪਟੈਂਬਰ 'ਚ ਆਉਣਾ ਹੈ ਤੇਰਾ ਉਸ ਤੋਂ ਪਹਿਲਾਂ ਟੈਨਸ਼ਨ ਨਾ ਲੈ ਤੇ ਉਹ ਦੇਖ ਲਓ ਜੀ ਅਗਸਤ 'ਚ ਆ ਗਿਆ ਚਲੋ ਪਹਿਲਾਂ ਹੀ ਆ ਗਿਆ ਜੀ ਪਹਿਲਾਂ ਹੀ ਮੈਨੂੰ ਮਤਲਬ ਬੋਲਿਆ ਸੀ ਵੀ ਸਪਟੈਂਬਰ ਤੱਕ ਥੋੜ੍ਹਾ ਹੌਸਲਾ ਬਣਾ ਕੇ ਰੱਖੀ ਓਕੇ ਤੇ ਹੁਣ ਤੁਸੀਂ ਟਰੈਵਲ ਕਦੋਂ ਕਰਨਾ ਹੈ ਕੈਨੇਡਾ ਸਪਟੈਂਬਰ 'ਚ ਜੀ ਸਪਟੈਂਬਰ ਦੇ ਵਿੱਚ ਸੋ ਜਦੋਂ ਜੀ ਇਹਨਾਂ ਦੇ ਕੇਸ ਦੇ ਵਿੱਚ ਜਿਵੇਂ 5 ਰਿਫਿਊਜ਼ਲ ਇਹਨਾਂ ਦੇ ਅਮਰੀਕਾ ਤੋਂ ਆ ਇੱਕ ਰਿਫਿਊਜ਼ਲ ਕੈਨੇਡਾ ਤੋਂ ਆ ਇਹ 6 ਕਹਿੰਦੇ ਕੈਨੇਡਾ ਤੇ ਅਮਰੀਕਾ ਆਪਸ ਜਿਹੜਾ ਡਾਟਾ ਸਾਰਾ ਸ਼ੇਅਰ ਕਰਦਾ ਹੈ ਇਹ 6 ਰਿਫਿਊਜ਼ਲਾਂ ਤੋਂ ਬਾਅਦ ਚੈਲੰਜ ਕਿੱਡਾ ਵੱਡਾ ਸੀ ਸਰ ਮੈਂ ਹਮੇਸ਼ਾ ਕਹਿੰਦਾ ਕਿ ਪਾਸਟ ਰਿਫਿਊਜ਼ਲ ਤੋਂ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ ਐਪਲੀਕੈਂਟ ਨੂੰ ਬਿਕੋਜ਼ ਸਾਡੀ ਜਿਹੜੀ ਰਿਸਰਚ ਰਹਿੰਦੀ ਹੈਗੀ ਹੈ ਉਹ ਹਮੇਸ਼ਾ ਸਟਾਰਟਿੰਗ ਪੁਆਇੰਟ ਇਹੀ ਰਹਿੰਦਾ ਹੈ ਕਿ ਪਾਸਟ ਰਿਫਿਊਜ਼ਲ ਦੇ ਕੀ ਰੀਜ਼ਨ ਸੀਗੇ ਠੀਕ ਹੈ ਉਸ ਤੋਂ ਬਾਅਦ ਅਸੀਂ ਹੁਣ ਜਿਹੜੀ ਐਪਲੀਕੇਸ਼ਨ ਨਵੀਂ ਕੀਤੀ ਹੈ ਉਹ ਇੰਟਾਇਰਲੀ ਡਿਫਰੈਂਟ ਕਲਾਸ ਆਫ ਐਪਲੀਕੇਸ਼ਨ ਹੈ ਇਨ ਦੇ ਸਪਾਊਸ ਉੱਥੇ ਪੜ੍ਹ ਰਹੇ ਨੇ ਠੀਕ ਹੈ ਸੋ ਗਰਾਊਂਡ ਬਹੁਤ ਸਟਰੋਂਗ ਬਣ ਜਾਂਦੀ ਹੈ ਜੇ ਸਪਾਊਸ ਉੱਥੇ ਹੈ ਬਿਕੋਜ਼ ਕੈਨੇਡਾ ਦਾ ਜਿਹੜਾ ਇਮੀਗ੍ਰੇਸ਼ਨ ਲਾਅ ਹੈ ਉਹ ਫੈਮਿਲੀ ਰੀਯੂਨੀਫਿਕੇਸ਼ਨ ਨੂੰ ਬਹੁਤ ਇੰਪੋਰਟੈਂਸ ਦਿੰਦਾ ਹੈ ਬਸ਼ਰਤੇ ਜੇ ਐਪਲੀਕੈਂਟ ਦਾ ਪ੍ਰੋਫਾਈਲ ਅਸੀਂ ਚੰਗੇ ਤਰੀਕੇ ਨਾਲ ਪ੍ਰੈਜ਼ੈਂਟ ਕਰੀਏ ਐਂਬੈਸੀ ਨੂੰ ਸੋ ਰਿਫਿਊਜ਼ਲ ਦੇ ਚਾਂਸਿਸ ਬਹੁਤ ਹੱਦ ਤੱਕ ਘੱਟ ਜਾਂਦੇ ਆ ਜੀ ਸੋ ਇਸ ਸੀ ਨਰੇਸ਼ ਸ਼ਰਮਾ ਜੀ ਜਿਨ੍ਹਾਂ ਨੇ ਸਾਡੇ ਕੋਲ ਅੱਜ ਪਾਸਪੋਰਟ ਕਲੈਕਸ਼ਨ ਕਰ ਲਈ ਔਰ ਦਾ ਇਮੀਗ੍ਰੇਸ਼ਨ ਲਾਅ ਜਿਨ੍ਹਾਂ ਦਾ ਵੀਜ਼ਾ ਲਵਾਤਾ ਹੈ ਤੁਸੀਂ ਵੀ ਅਗਰ ਸਪਾਊਸਲ ਉੱਪਰ ਵਰਕ ਪਰਮਿਟ ਜਾਂ ਸਟੱਡੀ ਵੀਜ਼ਾ ਟੂਰਿਸਟ ਵੀਜ਼ਾ ਵਿਜ਼ਟਰ ਵੀਜ਼ਾ ਕੋਈ ਵੀ ਕੈਟੇਗਰੀ ਦੇ ਵਿੱਚ ਵੀਜ਼ਾ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਇਮੀਗ੍ਰੇਸ਼ਨ ਲਾਅ ਦੀ ਟੀਮ ਨੂੰ ਸੰਪਰਕ ਕਰ ਸਕਦੇ ਹੋ 9918161161 ਨੰਬਰ ਤੇ ਨਰੇਸ਼ ਜੀ ਬਹੁਤ ਬਹੁਤ ਸ਼ੁਕਰੀਆ ਜੀ ਥੈਂਕ ਯੂ ਸਰ ਸੋ ਨੈਕਸਟ ਕੈਂਡੀਡੇਟ ਸਾਡੇ ਕੋਲ ਅਭੀ ਸੰਚਨ ਸ਼ਰਮਾ ਜੋ ਕਿ ਪਟਿਆਲਾ ਤੋਂ ਬਿਲੋਂਗ ਕਰਦੇ ਨੇ ਕੁਆਲੀਫਿਕੇਸ਼ਨ ਇਹਨਾਂ ਦੀ BSc IT ਹੈ ਔਰ ਮੈਂ ਦੇਖ ਪਾ ਰਿਹਾ ਕਿ ਇਹ ਵੀ 3 ਵਾਰ ਕੈਨੇਡਾ ਤੋਂ ਆਲਰੇਡੀ ਰਿਫਿਊਜ਼ ਨੇ ਐਂਡ 4th ਟਾਈਮ ਇਹ ਰਿਫਿਊਜ਼ ਅਸੀਂ ਨਿਊਜ਼ੀਲੈਂਡ ਤੋਂ ਸੋ 4 ਰਿਫਿਊਜ਼ਲਾਂ ਤੋਂ ਬਾਅਦ ਇਹਨਾਂ ਦਾ ਜਿਹੜਾ ਉਹ ਵੀਜ਼ਾ ਅਪਰੂਵ ਹੋਇਆ ਕੈਨੇਡਾ ਦਾ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਹਾਂ ਇਹ 4 ਰਿਫਿਊਜ਼ਲਾਂ ਤੋਂ ਬਾਅਦ ਇਹ ਵੀਜ਼ਾ ਇਹਨਾਂ ਨੇ ਹਾਸਲ ਕੀਤਾ ਔਰ ਇੱਕ ਚੈਲੰਜ ਹੋਰ ਸੀ ਇਹਨਾਂ ਦਾ ਪਹਿਲਾ ਚੈਲੰਜ ਤਾਂ ਇਹ ਸੀ ਕਿ 4 ਰਿਫਿਊਜ਼ਲਾਂ ਸੀ ਦੂਸਰਾ ਚੈਲੰਜ ਇਹਨਾਂ ਦਾ ਇਹ ਸੀ ਕਿ ਇਹਨਾਂ ਦਾ ਜਿਹੜੇ ਸਪਾਊਸ ਨੇ ਜੋ ਕਿ ਆਲਰੇਡੀ ਹੁਣ ਕੈਨੇਡਾ ਵਿੱਚ ਬੈਠੇ ਨੇ ਉਹਨਾਂ ਦਾ ਪਹਿਲਾਂ ਵੀਜ਼ਾ ਅਪਰੂਵ ਹੋਇਆ ਫਿਰ ਇਹਨਾਂ ਦੀ ਮੈਰਿਜ ਹੋਈ ਜੋ ਕਿ ਸਿੱਧੀ ਸਿੱਧੀ ਵੀਜ਼ਾ ਅਫਸਰ ਨੂੰ ਇੰਡੀਕੇਟ ਕਰਦੀ ਹੈ ਜਾਂ ਵੀਜ਼ਾ ਅਫਸਰ ਦਿਮਾਗ 'ਚ ਇਹ ਸਵਾਲ ਆਉਂਦਾ ਕਿ ਇਹ ਕਿਤੇ ਨਾ ਕਿਤੇ ਕੰਟਰੈਕਟ ਮੈਰਿਜ ਆ ਸੋ ਅਭੀ ਸੰਚਨ ਸ਼ਰਮਾ ਸਰ ਬਹੁਤ ਬਹੁਤ ਮੁਬਾਰਕ ਹੈ ਤੁਹਾਨੂੰ ਤੁਹਾਡਾ ਵੀਜ਼ਾ ਅਪਰੂਵ ਹੋਇਆ ਸਭ ਤੋਂ ਪਹਿਲਾਂ ਤਾਂ ਪਾਸਪੋਰਟ ਤੁਸੀਂ ਆਪਣਾ ਲੈ ਲਓ ਔਰ ਸਾਡੇ ਦਰਸ਼ਕਾਂ ਨੂੰ ਦਿਖਾ ਦਿਓ ਪਾਸਪੋਰਟ ਦਰਸ਼ਕਾਂ ਨੂੰ ਵੀ ਲੱਗ ਜੇ ਪਤਾ ਕਿ ਵੀਜ਼ੇ ਲੱਗਦੇ ਆ ਰਿਫਿਊਜ਼ਲਾਂ ਤੋਂ ਬਾਅਦ 3 ਕੈਨੇਡਾ 1 ਨਿਊਜ਼ੀਲੈਂਡ 4 ਰਿਫਿਊਜ਼ਲਾਂ ਤੋਂ ਬਾਅਦ ਅਤੇ ਉਸ ਤੋਂ ਬਾਅਦ ਤੁਹਾਡੇ ਵਾਈਫ ਦਾ ਵੀਜ਼ਾ ਲੱਗਿਆ ਉਹ ਕੈਨੇਡਾ ਚਲੇ ਗਏ ਸੋ ਉਸ ਤੋਂ ਬਾਅਦ ਤੁਹਾਡੀ ਮੈਰਿਜ ਹੋਈ ਪਹਿਲਾਂ ਵਾਈਫ ਦਾ ਵੀਜ਼ਾ ਲੱਗਾ ਫਿਰ ਮੈਰਿਜ ਹੋਈ ਫਿਰ ਉਹ ਕੈਨੇਡਾ ਚਲੇ ਗਏ ਹਾਂਜੀ ਤੇ ਵੀਜ਼ਾ ਅਫਸਰ ਨੂੰ ਕਿਤੇ ਨਾ ਕਿਤੇ ਤਾਂ ਲੱਗਦਾ ਨਾ ਕਿ ਕੰਟਰੈਕਟ ਮੈਰਿਜ ਆ ਵੀ ਮੁੰਡੇ ਨੇ ਪੈਸਾ ਲਾਇਆ ਹੋਊਗਾ ਕੁੜੀ ਨੂੰ ਬਾਹਰ ਭੇਜਿਆ ਇਸੇ ਬਹਾਨੇ ਕਿ ਮੁੰਡਾ ਚਲ ਜਾਊਗਾ ਹਾਂਜੀ ਸਰ ਬਟ ਜਿਹੜਾ ਮੇਰਾ ਉਹ ਸੀ ਰਿਲੀ ਮਤਲਬ ਸਾਡਾ ਮੰਗਣਾ ਹੋ ਗਿਆ ਸੀਗਾ ਵੀਜ਼ਾ ਲੱਗਣ ਤੋਂ ਪਹਿਲਾਂ ਹੀ ਤੇ ਉਸ ਤੋਂ ਬਾਅਦ ਮਤਲਬ ਮੈਰਿਜ ਹਲੇ ਮਤਲਬ ਉਮਰ ਵੀ ਨਹੀਂ ਸੀਗੀ ਤਾਂ ਕਰਕੇ ਘਰਦੇ ਕਹਿੰਦੇ ਵੀ ਹੈ ਨਾ ਵੀ ਚੱਲ ਜਾਣ ਦੋ ਕੁੜੀ ਨੂੰ ਬਾਹਰ ਫੇਰ ਕਰ ਦਾਂਗੇ ਮੈਰਿਜ ਤੇ ਫਿਰ ਘਰਦਿਆਂ ਦੀ ਫਿਰ ਐਂਡ ਦੇ ਉਹਦੇ ਜਾਣ ਤੋਂ ਪਹਿਲਾਂ ਇਹ ਡਿਸੀਜ਼ਨ ਹੋਇਆ ਵੀ ਚੱਲ ਮੈਰਿਜ ਕਰਕੇ ਹੀ ਭੇਜ ਦਿੰਦੇ ਹਾਂ ਵੀ ਪਹਿਲਾਂ ਕੀ ਬਾਅਦ 'ਚ ਕੀ ਫਿਰ ਸਾਨੂੰ ਇਹ ਵੀ ਡਰ ਸੀਗਾ ਵੀ ਕਿਤੇ ਹੈ ਨਾ ਮੇਰਾ ਫਿਰ ਰਿਫਿਊਜ਼ ਇੱਕ ਡਰ ਤਾਂ ਹੁੰਦਾ ਹੀ ਹੈ ਵੀ ਇਮੀਗ੍ਰੇਸ਼ਨ ਆਫਿਸਰ ਨੂੰ ਐਵੇਂ ਲੱਗ ਗਏ ਵੀ ਕਿਤੇ ਵੀ ਇਹ ਫੇਕ ਮੈਰਿਜ ਹੈ ਮਤਲਬ ਚਾਂਸਿਸ ਕੁਛ ਕੁਛ ਉਸ ਟਾਈਮ ਕਰੋਨਾ ਸੀਗਾ ਐਵੇਂ ਸੀਗਾ ਵੀ ਜੇ ਉਹ ਪੂਰੀ ਇੰਡੀਆ ਦੇ ਵਿੱਚ ਸਾਲ 2 ਸਾਲ ਦਾ ਹੈ ਨਾ ਵੀਜ਼ਾ ਲੱਗਾ ਹੋਇਆ ਸਾਲ 2 ਸਾਲ ਇੰਡੀਆ ਦੇ ਵਿੱਚ ਹੀ ਰਹਿ ਗਈ ਫਿਰ ਕਿਤੇ ਉਹਦਾ ਸਟੱਡੀ ਪਰਮਿਟ ਹੀ ਖਤਮ ਨਾ ਹੋ ਜਾਏ ਤਾਂ ਕਰਕੇ ਉਹਨੂੰ ਸੋ ਚੈਲੰਜਸ ਬਹੁਤ ਸੀ ਤੁਹਾਡੇ ਕੇਸ ਦੇ ਚੈਲੰਜਸ ਬਹੁਤ ਸੀ ਔਰ 3 ਵਾਰ ਰਿਫਿਊਜ਼ਲਾਂ ਹੋਈਆਂ ਇਹ 3 ਵਾਰੀ ਇਥੋਂ ਪਟਿਆਲੇ ਤੋਂ ਹੋਈਆਂ ਜਾਂ ਕਿਸੇ ਹੋਰ ਸ਼ਹਿਰ ਤੋਂ ਕੰਸਲਟੈਂਟ ਦਾ ਨਾਮ ਜਿਹੜਾ ਆਪਾਂ ਨਹੀਂ ਲਵਾਂਗੇ ਸ਼ਹਿਰ ਦਾ ਨਾਮ ਦੱਸੋ ਕਿੱਥੋਂ ਅਪਲਾਈ ਕੀਤੇ ਸੀ ਕਿਹੜੇ ਸ਼ਹਿਰ ਪਹਿਲੀ ਵਾਰੀ ਕੀਤਾ ਸੀਗਾ ਚੰਡੀਗੜ੍ਹ ਤੋਂ ਅਪਲਾਈ ਤੇ ਦੂਜੀ ਵਾਰੀ ਕੀਤਾ ਸੀਗਾ ਵਿਨੀਪੈਗ ਤੋਂ ਕੈਨੇਡਾ ਦੇ ਵਿੱਚ ਹੀ ਆ ਉਹ ਲਾਇਰ ਤੋਂ ਅਪਲਾਈ ਕੀਤਾ ਸੀ ਠੀਕ ਹੈ ਤੇ ਉਹ ਲਾਇਰ ਨਹੀਂ ਮੇਰੇ ਤੇ ਪੈਸੇ ਲਾਏ ਸੀ ਓਕੇ ਸੋ ਤੁਸੀਂ ਪੈਸੇ ਬਾਅਦ ਚ ਦੇਣੇ ਹੋਣਗੇ ਹਾਂਜੀ ਤੇ ਨਿਊਜ਼ੀਲੈਂਡ ਦਾ ਵੀਜ਼ਾ ਵੀ ਤੁਹਾਡਾ ਇੱਕ ਵਾਰ ਮੈਂ ਵੇਖ ਪਾ ਰਿਹਾ ਕਿ ਰਿਫਿਊਜ਼ ਆ ਸੋ 4 ਰਿਫਿਊਜ਼ਲਾਂ ਤੋਂ ਬਾਅਦ ਫਿਰ ਹਿੰਮਤ ਕਿਵੇਂ ਪੈ ਜਾਂਦੀ 5ਵੀਂ ਵਾਰ ਇਹ ਦੁਬਾਰਾ ਫਿਰ ਤੋਂ ਕੋਸ਼ਿਸ਼ ਕਰਨ ਦੀ ਸਰ ਦੇਖੋ ਹੋਪ ਤੇ ਟਰਾਈ ਜ਼ਿੰਦਗੀ 'ਚ ਕਦੇ ਨਹੀਂ ਛੱਡਣੀ ਚਾਹੀਦੀ ਆਪਾਂ ਨੂੰ ਤੇ ਮੋਸਟਲੀ ਹੈ ਨਾ ਮਤਲਬ ਐਂਡ ਆਫ ਦਾ ਡੇ ਆਪਾਂ ਨੂੰ ਵਧੀਆ ਰਿਜ਼ਲਟ ਮਿਲਦਾ ਜੇ ਆਪਾਂ ਸੱਚੇ ਹਾਂ ਤੇ ਆਪਣੇ 'ਚ ਅਬਿਲਿਟੀ ਹੈਗੀ ਹੈ 2018 ਦੇ ਵਿੱਚ ਤੁਹਾਡਾ ਪਹਿਲੀ ਵਾਰ ਵੀਜ਼ਾ ਰਿਫਿਊਜ਼ ਹੋਇਆ ਹਾਂਜੀ 2022 ਆ 4 ਸਾਲਾਂ ਬਾਅਦ ਤੁਹਾਨੂੰ ਪਾਸਪੋਰਟ ਮਿਲਿਆ ਹੈ ਔਰ ਇਹ ਪਾਸਪੋਰਟ ਵੇਖੋ ਖੋਲ ਕੇ ਤੁਸੀਂ ਆਪਣਾ ਪਹਿਲਾ ਵੀਜ਼ਾ ਹਾਂਜੀ ਫਿਰ ਦਰਸ਼ਕਾਂ ਨੂੰ ਦਿਖਾਓ ਦੁਬਾਰਾ ਇੱਕ ਵਾਰ ਕਿ 4 ਸਾਲ ਦੀ ਮਿਹਨਤ ਤੋਂ ਬਾਅਦ 4 ਰਿਫਿਊਜ਼ਲਾਂ ਤੋਂ ਬਾਅਦ ਇਹ ਵੀਜ਼ਾ ਮਿਲਿਆ ਸੋ ਦ ਇਮੀਗ੍ਰੇਸ਼ਨ ਲਾਅ ਨੂੰ ਬਾਰ ਬਾਰ ਅਸੀਂ ਕਹਿੰਦੇ ਕਿ ਅਪਰੋਚ ਕਰੋ ਕਿਉਂਕਿ
लड़की का पहला वीजा लगा, फिर मैरिज हुई, फिर लड़की ट्रैवल कर गई। सो ये दो बड़े चैलेंज से, किस तरह देखते हो? सर असी मेरे ख्याल कॉन्टीन्यूअसली बैक ऑन बैक असी यहोजे केसिज डिस्कस करते हैं, है ना। सो कहने का भाव यह कि साड़ी जिहड़ी टीम का जिहड़ा वर्क है वो रिसर्च जिहड़ी आपां स्टार्ट करते हैं बिल्कुल जदों रिलेशनशिप इन दी एस्टैबलिश हुई, आपां उस तों पिछे जाते हैं कि जिवें इन्हां ने दस्सिया कि इन्हां दा मंगना पहलां होया सीगा। साड़ी कोशिश यह होंदी है कि मैरिज नूं लैके जिन्ने भी क्वेश्चन मार्क रेज हो सकते हैं असी उन्हूं चंगे तरीके नाल डॉक्यूमेंटेशन दे तरीके दे आपां प्रेजेंट करिए एविडेंसिस एम्बैसी नूं, ताकि एटलीस्ट जिहड़ा वो क्वेश्चन मार्क है उन्हूं किसी तरीके नाल आंसर उहदा मिल सके वीज़ा ऑफिसर नूं। बाकी जिथे तक गल हैगी रिफ्यूजल दी, इन्हां दी देखिए पास स्टडी वीज़ा रिफ्यूजल सीगियां, उदों इंटेंशनस डेफिनेटली बंदे दी ओवर टाइम चेंज हो सकदियां, ठीक है। सो इस चीज़ नूं पॉजिटिवली आपां जिहड़ा फाइल दे अंदर प्रेजेंट करते हैं कि उहनां दे स्पाउस कैनेडा हैगे, दैट्स वाई नाउ ही वॉन्ट टू गो टू कैनेडा। प्लस उन्हां दा प्रोफाइल देखिए, बैचलर ऑफ साइंस इनफॉर्मेशन टेक्नोलॉजी कीती हुई है, कंप्यूटर फैसिलिटीज़ मैनेजर हैगे ने। सो इस टाइम कैनेडा अंदर लेबर मार्केट से एक्यूट शॉर्टेज हैगी है, बिकॉज बहुत टाइम तो बंदे नहीं ट्रैवल कर पा रहे थे कैनेडा। सो कुछ हद तक जिहड़े वर्क परमिट ते लोग जा रहे हैं एब्सेंशन वर्गे, उत्थे जाके फाइनली लेबर मार्केट से किसी ना किसी हद तक कॉन्ट्रीब्यूट करूंगे जी। सो ये पॉजिटिव आस्पैक्ट्स होंगे कि इसके जी। सो अभिषंजन जी कितनी बार चक्कर मारना पे पटियाला तो जलंधर तक का वीजा लेने लिए वाला? सर मैनू ना वो तो मैक्सिमम टू या दो या तीन बारी, अज थर्ड टाइम आया मैं वीजा लेने। वीजा लेने सो वैसे बहुत लोगों को चक्कर मारना पड़ता है कंसलटेंट दस्तावेज, बाकी रिश्तेदारों को दोस्तों को रिकमेंड करोगे इमिग्रेशन लॉज बारे? सर देखो मैं सर नु लोकेशन नु दा फोन भी आए होने दो तीन जने दे, मतलब मेरे कुछ अपने ब्रदर्स ने अपने रिलेटिव्स ने उन्हां दे उन ओ कहंदे ने सानू दसो कित्थों लवाया वी जिहड़ा इन्नी चेती लोक, क्योंकि जिथे तक मैनू पता है मेरे फ्रेंड्स सर्कल च मेरे रिलेटिविटीज च लोगों को तीन तीन साल हो गए स्पाउस का वीजा नहीं लगता। 2018 दी फाइलां हजे तक पेंडिंग च ने, किसी का दो बारी रिफ्यूज हो चुके, किसी की फाइल ही नहीं अगे वध रही। तो मैं भी हैरान सीगा भी मेरा डर तो होंगे ही है सर, जो वीजा आया मैं विश्वास ही नहीं हो रहा, मैं अज तक इस टाइम तक विश्वास ही नहीं सी। हुण विश्वास है वीजा पासपोर्ट दे के? विश्वास है जी। चलो ठीक है जी, उम्मीद करते हैं कि तुहाडा फ्यूचर कैनेडा विच बहुत वधिया रहे साडे वल्लों और द इमीग्रेशन लॉन्च की टीम वालों बहुत बहुत मुबारक, बहुत बहुत शुभकामनावान। शुक्रिया जी जी। सो नैक्सट कैंडिडेट साढ़े को सुखप्रीत सिंह जो कि जिला गुरदासपुर तो ने। सुखप्रीत जी जो कि प्रोफेसनल फुटबॉलर ने, रिप्रजेंट करते हैं फुटबॉल न और खेड प्रेमी ने, उन्हों का वीजा भी जोड़ा अप्रूव हो चुका है स्पाउसल ओपन वर्क परमिट। गुरप्रीत जी बहुत बहुत मुबारक, सुखप्रीत सॉरी सुखप्रीत जी बहुत बहुत मुबारक। ये पासपोर्ट मैं चाहूँगा कि तुम देखो और दर्शकों को दिखा दो कि ਤੁਹਾਡਾ ਇਹ ਵੀਜ਼ਾ ਸਟੈਂਪ ਹੋ ਚੁੱਕਾ ਹੈ। ਸੋ ਕਿਵੇਂ ਦਾ ਲੱਗ ਰਿਹਾ ਇਹ ਵੀਜ਼ਾ ਹਾਸਲ ਕਰਕੇ? ਬਹੁਤ ਵਧੀਆ ਲੱਗ ਰਿਹਾ ਜੀ, ਥੈਂਕ ਯੂ। ਮੈਂ ਇਮੀਗ੍ਰੇਸ਼ਨ ਲੌਂਗ ਜਤਿਨ ਸਰ ਦਾ ਜਿਨ੍ਹਾਂ ਨੇ ਮੇਰਾ ਵੀਜ਼ਾ ਅਪਲਾਈ ਇਹਨਾਂ ਕੋਲ ਕੀਤਾ ਸੀ, ਇਹਨਾਂ ਲੈ ਕੇ ਦਿੱਤਾ ਵੀਜ਼ਾ। ਪਤਾ ਕਿੱਥੋਂ ਲੱਗਾ ਇਮੀਗ੍ਰੇਸ਼ਨ ਲੌਂਗ ਬਾਰੇ? ਕਿਉਂਕਿ ਤੁਹਾਡੇ ਗੁਰਦਾਸਪੁਰ, ਬਟਾਲਾ ਬਹੁਤ ਸਾਰੇ ਕੰਸਲਟੈਂਟ ਨੇ, ਜਲੰਧਰ, ਚੰਡੀਗੜ੍ਹ, ਹੱਬ ਆ ਇਹ ਚੀਜ਼ਾਂ ਦਾ ਜੀ। ਮੈਂ ਸੋਸ਼ਲ ਮੀਡੀਆ ਰਾਹੀਂ ਇਹਨਾਂ ਨੂੰ ਮੈਨੂੰ ਪਤਾ ਲੱਗਿਆ ਇਹਨਾਂ ਦੇ। ਪਰ ਸੋਸ਼ਲ ਮੀਡੀਆ 'ਤੇ ਹੋਰ ਬਹੁਤ ਸਾਰੇ ਵੀਜ਼ਾ ਮਾਹਰ ਆ, ਆਪਣੀ ਆਪਣੀ ਐਡ ਦਿੰਦੇ ਆ, ਪੈਸੇ ਵੀਜ਼ਾ ਤੋਂ ਬਾਅਦ ਦੇ ਦਿਓ, ਘੱਟ ਪੈਸੇ ਦੇ ਦਿਓ, ਰਿਫਿਊਜ਼ਲ ਐਕਸਪਰਟ ਆ, ਕੋਈ ਕੁਛ ਕਹਿੰਦਾ ਕੋਈ ਕੁਛ ਕਹਿੰਦਾ, ਫਿਰ ਯਕੀਨ ਕਿਵੇਂ ਬਚ ਗਿਆ ਜੀ? ਐਕਚੁਲੀ ਮੈਂ ਇਹਨਾਂ ਤੋਂ ਪਹਿਲਾਂ 2-4 ਵਾਰ ਹੋਰ ਵੀ ਮੈਂ ਏਜੰਟਸ ਕੋਲ ਗਿਆ, ਉਹਨਾਂ ਕੋਲ ਵਿਜ਼ਿਟ ਕੀਤਾ ਸੀ, ਬਟ ਮੈਨੂੰ ਕੋਈ ਲੱਗਾ ਨਹੀਂ ਇਹੋ ਜਿਹਾ। ਇਹਨਾਂ ਕੋਲ ਫਸਟ ਟਾਈਮ ਆਇਆ ਆਪਣਾ ਬਟਾਲੇ, ਉੱਥੇ ਗਿਆ ਸੀ ਨਾਲ ਮੇਰਾ ਫਰੈਂਡ ਸੀ, ਅਤੇ ਇਹਨਾਂ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਾ ਮੈਨੂੰ, ਅਤੇ ਉਦੋਂ ਮੈਨੂੰ ਲੱਗ ਗਿਆ ਸੀ ਮੇਰਾ ਜ਼ਰੂਰ ਵੀਜ਼ਾ ਆਏਗਾ। ਅਤੇ ਮਿਲੇ ਕਿਹਨੂੰ ਸੀ ਉੱਥੇ ਔਫਿਸ ਦੇ ਵਿੱਚ? ਉੱਥੇ ਆਪਾਂ ਬਟਾਲੇ ਲੋਕੇਸ਼ ਸਰ ਇਹਨਾਂ ਨੂੰ ਮਿਲੇ ਸੀ ਸਰ, ਉਹਨਾਂ ਨੂੰ ਆਪਾਂ ਓਕੇ ਫਸਟ ਟਾਈਮ ਮਿਲੇ ਸੀ, ਬਾਅਦ ਜਤਿਨ ਸਰ ਹੋਣਾ ਨਾਲ, ਗਾਇਤਰੀ ਮੈਮ ਇਹਨਾਂ ਨਾਲ ਮੈਂ ਮਿਲਿਆ ਸੀ। ਠੀਕ ਹੈ ਜੀ। ਬਹੁਤ ਵਧੀਆ ਲੱਗਾ, ਫਿਰ ਮੈਂ ਵਾਈਫ ਨੂੰ ਆਪਣਾ ਇਹਨਾਂ ਬਾਰੇ ਦੱਸਿਆ, ਉਹਨਾਂ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਵੀ ਆਪਾਂ ਇੱਥੋਂ ਅਪਲਾਈ ਕਰਾਂਗੇ ਜੀ। ਸੋ ਜਤਿਨ ਜੀ ਇਹਨਾਂ ਦੇ ਕੇਸ ਦੇ ਵਿੱਚ ਕੀ ਚੈਲੰਜਿੰਗ ਕੀ ਸੀ ਇਹਨਾਂ ਦੇ? ਸਰ ਜਿਵੇਂ ਆਪਾਂ ਦੇਖ ਰਹੇ ਹਾਂ ਪ੍ਰੋਫਾਈਲ ਇਹਨਾਂ ਦਾ, ਸੋ ਮੇਜਰ ਜਿਹੜਾ ਸਭ ਤੋਂ ਵੱਡਾ ਇਸ ਓਵਰਆਲ ਐਪਲੀਕੇਸ਼ਨ ਦਾ ਚੈਲੰਜ ਜਿਹੜਾ ਹੁੰਦਾ ਉਹ ਹੁੰਦਾ ਮੈਰਿਜ। ਉਹ ਇਸ ਕਹਿ ਲਓ ਕਿ ਐਪਲੀਕੇਸ਼ਨ ਦਾ ਹੀ ਫਾਊਂਡੇਸ਼ਨ ਸਟੋਨ ਮੈਰਿਜ ਹੀ ਹੈ। ਪਰ ਮੈਂ ਦੇਖ ਪਾ ਰਿਹਾ ਕਿ ਜੋ ਤੁਸੀਂ ਚੈਲੰਜ ਲਿਖਿਆ ਉਹ ਲਿਖਿਆ ਕਿ ਇਹਨਾਂ ਦੇ ਵਿਆਹ ਦੇ ਵਿੱਚ ਗੈਦਰਿੰਗ ਬਹੁਤ ਘੱਟ ਸੀ, ਫਿਰ ਉਹਨੂੰ ਜੈਨੂਇਨਿਟੀ ਕਿਵੇਂ ਪ੍ਰੂਫ ਕੀਤੀ? ਸਰ ਦੇਖੋ ਕੁਛ ਇਹਨਾਂ ਕੋਲ ਡਾਕੂਮੈਂਟੇਸ਼ਨ ਇਹੋ ਜਿਹੇ ਅਵੇਲੇਬਲ ਸੀਗੇ ਜਿਹੜੇ ਕਿ ਇਹਨਾਂ ਦਾ ਗਵਰਨਮੈਂਟ ਵੱਲੋਂ ਕੋਈ ਸਪੋਰਟ ਲੈਟਰ ਮਿਲੀ ਹੋਈ ਸੀਗੀ, ਸੋ ਅਸੀਂ ਉਹ ਪ੍ਰੈਜੈਂਟ ਕੀਤਾ। ਹਾਲਾਂਕਿ ਜਿੱਦਾਂ ਇਹਨਾਂ ਦਾ ਪ੍ਰੋਫਾਈਲ ਸੀਗਾ ਮੈਰਿਜ ਦੇ ਪਿਕਚਰਸ ਬਹੁਤ ਘੱਟ ਸੀਗੀਆਂ, ਉਹਨਾਂ ਦਾ ਬਹੁਤ ਗੈਦਰਿੰਗ ਵੀ ਨਹੀਂ ਸੀਗੀ, ਮੁਸ਼ਕਿਲਾਂ 5-7 ਲੋਕ ਪ੍ਰੈਜੈਂਟ ਸੀਗੇ ਪਿਕਚਰਸ ਨਜ਼ਰ ਆ ਰਹੇ ਸੀਗੇ ਖਾਸ। ਸੋ ਇਹੋ ਜਿਹੇ ਪ੍ਰੋਫਾਈਲ ਨੂੰ ਅੱਜ ਕੱਲ੍ਹ PFL ਮਿਲ ਰਹੀਆਂ ਸਰ, ਤੁਸੀਂ ਸਾਡੇ ਆਫਿਸ ਆਓ, ਸਾਡੇ ਕੋਲ ਢੇਰ ਲੱਗਿਆ ਪਿਆ ਲੈਟਰਸ ਦਾ ਜਿਹੜੇ ਲੋਕਾਂ ਨੂੰ ਲੈਟਰਸ PFL ਲੈਟਰ ਐਮਬੈਸੀ ਨੇ ਇਸ਼ੂ ਕੀਤੀਆਂ ਹੈ ਕਿ ਤੁਹਾਡੀ ਮੈਰਿਜ ਨੂੰ ਲੈ ਕੇ ਸਾਨੂੰ ਡਾਊਟ ਹੈਗਾ। ਸੋ ਇਹਨਾਂ ਦਾ ਵੀ ਸਿਮਿਲਰ ਹੀ ਕੇਸ ਸੀਗਾ, ਬਟ ਬਿਕੋਜ਼ ਆਫ ਕੁਛ ਸਰਟਨ ਡਾਕੂਮੈਂਟ ਜਿਹੜੇ ਅਵੇਲੇਬਲ ਸੀਗੇ ਇਹਨਾਂ ਕੋਲ, ਅਸੀਂ ਉਹਨਾਂ ਨੂੰ ਐਮਬੈਸੀ ਅੱਗੇ ਪ੍ਰੈਜੈਂਟ ਕੀਤਾ। ਸੋ ਆਟੋਮੈਟਿਕਲੀ ਉਹਨਾਂ ਡਾਕੂਮੈਂਟੇਸ਼ਨ ਦੇ ਬੇਸ 'ਤੇ ਇਹਨਾਂ ਦੀ ਮੈਰਿਜ ਦੇ ਉੱਪਰ ਐਟਲੀਸਟ ਕੁਐਸਚਨ ਮਾਰਕ ਜਿਹੜਾ ਸੀਗਾ ਉਹ ਹਟ ਗਿਆ।
ਠੀਕ ਹੈ, ਕੁਛ ਸਟਰੋਂਗ ਡਾਕੂਮੈਂਟੇਸ਼ਨ ਸੀਗੇ ਉਹ ਜਿਹੜੇ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਜੀ। ਸੋ ਉਹਦੇ ਕਰਕੇ ਕੇਸ ਬੜਾ ਪੋਜ਼ਿਟਿਵਲੀ ਇਹਨਾਂ ਦਾ ਨਿਕਲ ਗਿਆ ਅਤੇ ਵਿਦਆਊਟ ਐਨੀ ਕੁਐਸਚਨ ਇਫ ਐਂਡ ਬਟ ਅਪਰੂਵਲ ਇਹਨਾਂ ਨੂੰ ਮਿਲ। ਸੋ ਇਹ PFL ਲੈਟਰ ਤੁਸੀਂ ਕਹਿ ਰਹੇ ਹੋ ਕਿ ਬਹੁਤ ਸਾਰੀਆਂ ਆ ਰਹੀਆਂ, ਇਹ PFL ਲੈਟਰ ਹੁੰਦੀ ਕਿ ਮੈਂ ਚਾਹੂੰਗਾ ਕਿ ਬਾਕੀ ਲੋਕਾਂ ਨੂੰ ਦੱਸ ਦਈਏ ਆਪਾਂ। ਸਰ PFL ਲੈਟਰ ਜਿਹੜੀ ਹੈਗੀ ਹੈ ਉਹ ਜਿਸੀ ਸੁਣਿਆ ਹੋਵੇ ਸੈਕਸ਼ਨ 40 ਜਿਹੜਾ ਕੈਨੇਡਾ ਦਾ ਹੈਗਾ, ਜੇ ਐਮਬੈਸੀ ਨੂੰ ਤੁਹਾਡੇ ਕੇਸ ਦੇ ਅੰਦਰ ਕਿਸੇ ਤਰੀਕੇ ਦਾ ਡਾਊਟ ਹੈ, ਕੋਈ ਕੰਸਰਨ ਹੈ ਤੁਹਾਡੇ ਕਿਸੇ ਡਾਕੂਮੈਂਟੇਸ਼ਨ ਲੈ ਕੇ, ਤੁਹਾਡੀ ਇੰਪਲੋਇਮੈਂਟ ਨੂੰ ਲੈ ਕੇ, ਫਾਈਨੈਂਸ਼ੀਅਲ ਡਾਕੂਮੈਂਟਸ ਨੂੰ ਲੈ ਕੇ, ਮੈਰਿਜ ਨੂੰ ਲੈ ਕੇ, ਸੋ ਐਮਬੈਸੀ ਕਹੋ ਇਹ ਕਹਿ ਲਓ ਕਿ ਬੇਸਿਕਲੀ ਐਪਲੀਕੈਂਟ ਦਾ ਰਾਈਟ ਹੈ ਕਿ ਇਹ ਐਪਲੀਕੈਂਟ ਦਾ ਰਾਈਟ ਹੈ ਕਿ ਸਟੇਟ ਫਾਰਵਰਡ ਐਮਬੈਸੀ ਉਹਨੂੰ ਰਿਫਿਊਜ਼ ਨਹੀਂ ਕਰ ਸਕਦੀ, ਜਿਹਨੂੰ ਕਿ ਅਸੀਂ ਪ੍ਰਿੰਸੀਪਲ ਆਫ ਪ੍ਰੋਸੀਜਰਲ ਫੇਅਰਨੈਸ ਕਹਿੰਦੇ ਹਾਂ। ਸੋ ਐਮਬੈਸੀ ਬਿਨਾਂ ਤੁਹਾਨੂੰ ਇੱਕ ਲੈਟਰ ਇਸ਼ੂ ਕਰਦੀ ਹੈ, ਤੁਹਾਨੂੰ 15 ਤੋਂ ਲੈ ਕੇ 30 ਦਿਨਾਂ ਦਾ ਟਾਈਮ ਦਿੱਤਾ ਜਾਂਦਾ ਹੈ ਕਿ ਸਾਨੂੰ ਇਹ ਕੰਸਰਨ ਹੈ, ਤੁਸੀਂ ਇਹਨਾਂ ਨੂੰ ਜਸਟੀਫਾਈ ਕਰਨ ਵਾਸਤੇ ਕੁਛ ਵੀ ਐਡੀਸ਼ਨਲ ਡਾਕੂਮੈਂਟ ਜੀ ਪ੍ਰੈਜੈਂਟ ਕਰ ਸਕਦੇ ਹੋ ਤਾਂ ਵੈਲ ਐਂਡ ਗੁੱਡ, ਅਦਰਵਾਈਜ਼ ਐਮਬੈਸੀ ਤੁਹਾਡੇ ਉੱਪਰ, ਤੁਹਾਡੇ ਪ੍ਰੋਫਾਈਲ ਦੇ ਉੱਪਰ 5 ਸਾਲ ਦਾ ਬੈਨ ਲਗਾ ਦੇਗੀ ਅੰਡਰ ਸੈਕਸ਼ਨ 40 ਜੀ। ਸੋ ਸੁਖਪ੍ਰੀਤ ਸਿੰਘ ਜੋ ਕਿ ਵਿਲੇਜ ਕੁਹਾੜ ਜ਼ਿਲ੍ਹਾ ਗੁਰਦਾਸਪੁਰ ਨੂੰ ਬਿਲੋਂਗ ਕਰਦੇ ਨੇ, ਪੇਸ਼ੇ ਵਜੋਂ ਫੁੱਟਬਾਲ ਪਲੇਅਰ ਨੇ, 1 ਅਗਸਤ ਨੂੰ ਇਹਨਾਂ ਦੀ ਪਾਸਪੋਰਟ ਰਿਕੁਐਸਟ ਆਈ ਸੀ ਔਰ ਉਸ ਤੋਂ ਬਾਅਦ ਪਾਸਪੋਰਟ ਭੇਜਿਆ, ਪਾਸਪੋਰਟ 'ਤੇ ਸਟੈਂਪਿੰਗ ਹੋਈ, ਪਾਸਪੋਰਟ ਆਇਆ ਅਤੇ ਅੱਜ ਉਹ ਪਾਸਪੋਰਟ ਸੁਖਪ੍ਰੀਤ ਸਿੰਘ ਹੋਣਾ ਦੇ ਹਵਾਲੇ ਕਰ ਦਿੱਤਾ ਗਿਆ, ਸੁਖਪ੍ਰੀਤ ਸਿੰਘ ਹੋਣਾ ਨੂੰ ਦੇ ਦਿੱਤਾ ਗਿਆ। ਅਤੇ ਸੁਖਪ੍ਰੀਤ ਜੀ ਕਦੋਂ ਟਰੈਵਲ ਕਦੋਂ ਕਰਨ ਜਾ ਰਹੇ ਹੋ? ਜੀ ਮੈਂ ਬਸ 2-3 ਦਿਨ ਵਿੱਚ ਕਰ ਰਿਹਾ ਜਲਦੀ। ਅੱਛਾ, ਖੁਸ਼ੀ ਬਹੁਤ ਹੋ ਰਹੀ ਹੈ? ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਖੁਸ਼ੀ। ਅਤੇ ਫੋਨ ਕਿੱਦਾਂ ਆਇਆ ਸੀ ਸਭ ਤੋਂ ਪਹਿਲਾਂ ਕਿ ਵੀਜ਼ਾ ਲੱਗ ਗਿਆ? ਬਟਾਲੇ ਆਫਿਸ ਤੋਂ ਆਇਆ ਸਭ ਤੋਂ ਪਹਿਲਾਂ ਜੀ। ਕੀ ਕਰ ਰਹੇ ਸੀ ਉਦੋਂ? ਜੀ ਕੁਝ ਨਹੀਂ, ਬਸ ਜੀ ਮੈਂ ਥੋੜ੍ਹਾ ਘਰੇ ਬੈਠਾ ਸੀ, ਇੱਦਾਂ ਉਹਨਾਂ ਪੁੱਛਿਆ ਮੈਨੂੰ ਕੀ ਕਰਦੇ, ਮੈਂ ਕਿਹਾ ਕੁਝ ਨਹੀਂ ਫ੍ਰੀ ਆ। ਜਦੋਂ ਉਹਨਾਂ ਦੱਸਿਆ ਤੇ ਮੈਂ ਤਾਂ ਸ਼ੌਕ ਹੋ ਗਿਆ ਪਹਿਲਾਂ ਵੀ ਇੰਨੀ ਜਲਦੀ ਆ ਗਿਆ ਵੀਜ਼ਾ, ਤੇ ਬਹੁਤ ਖੁਸ਼ ਹੋਇਆ। ਫਿਰ ਸਭ ਤੋਂ ਪਹਿਲਾਂ ਕਿਹਨੂੰ ਵਾਈਫ ਨੂੰ ਇਨਫੋਰਮ ਕੀਤਾ ਜਾਂ ਘਰੇ ਪੇਰੈਂਟਸ ਨੂੰ ਇਨਫੋਰਮ ਕੀਤਾ? ਜੀ ਵਾਈਫ ਨੂੰ ਐਕਚੁਅਲੀ ਗਾਇਤਰੀ ਮੈਮ ਨਾਲ ਉਹਨਾਂ ਦੀ ਗੱਲ ਹੁੰਦੀ ਰਹਿੰਦੀ ਸੀ ਵਾਈਫ ਦੀ। ਅੱਛਾ ਜੀ। ਤੇ ਬਹੁਤ ਵਧੀਆ ਗੱਲ ਕਰਦੇ ਸੀ ਉਹਨਾਂ, ਫਿਰ ਮੇਰੇ ਤੋਂ ਪਹਿਲਾਂ ਵਾਈਫ ਨੂੰ ਪਤਾ ਚੱਲ ਗਿਆ ਸੀ, ਉਹ ਵੀ ਫਿਰ ਖੁਸ਼ ਹੋ ਗਏ ਸਾਰਾ। ਚਲੋ ਬਹੁਤ ਬਹੁਤ ਮੁਬਾਰਕਾਂ ਸਾਡੀ ਪੂਰੀ ਟੀਮ ਵੱਲੋਂ, ਦ ਇਮੀਗ੍ਰੇਸ਼ਨ ਲਾਂਚ ਟੀਮ ਵੱਲੋਂ, ਔਰ ਉਮੀਦ ਕਰਦੇ ਹਾਂ ਕਿ ਕੈਨੇਡਾ ਦੇ ਵਿੱਚ ਤੁਹਾਡਾ ਫਿਊਚਰ ਸਿਕਿਓਰ ਹੋਵੇ, ਚੜ੍ਹਦੀ ਕਲਾ 'ਚ ਰਹੋ, ਔਰ ਬਹੁਤ ਜਲਦੀ ਕੈਨੇਡਾ ਟੀਮ ਵੱਲੋਂ ਵੀ ਖੇਡੋ ਜਾਂ ਕਿਸੇ ਹੋਰ ਟੀਮ ਵੱਲੋਂ ਖੇਡੋ, ਕੈਨੇਡਾ ਛੱਡ ਕੇ ਅਸੀਂ ਬਾਅਦ 'ਚ ਹੋਰ ਵੱਡੇ ਵੱਡੇ ਮੁਲਕਾਂ ਲਈ ਖੇਡਣ ਜਾਈਏ ਔਰ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੀਏ। ਸੋ ਬਹੁਤ ਬਹੁਤ ਮੁਬਾਰਕਾਂ ਸਾਡੇ ਵੱਲੋਂ। ਥੈਂਕ ਯੂ ਜੀ, ਥੈਂਕ ਯੂ। ਸੋ ਨੈਕਸਟ ਕੈਂਡੀਡੇਟ ਸਾਡੇ ਕੋਲ ਇੰਦਰਜੀਤ ਸਿੰਘ, ਜਿਨ੍ਹਾਂ ਦਾ ਸਪਾਊਸਲ ਓਪਨ ਵਰਕ ਪਰਮਿਟ ਅਪਰੂਵ ਹੋਇਆ, ਜੋ ਕਿ ਤਹਿਸੀਲ ਫਲੌਰ ਜਲੰਧਰ ਨੂੰ ਬਿਲੋਂਗ ਕਰਦੇ ਨੇ। ਇੰਦਰਜੀਤ ਜੀ ਬਹੁਤ ਬਹੁਤ ਮੁਬਾਰਕਾਂ। ਥੈਂਕ ਯੂ। ਔਰ ਅਸੀਂ ਚਾਹਾਂਗੇ ਕਿ ਤੁਹਾਨੂੰ ਪਾਸਪੋਰਟ ਜਿਹੜਾ ਇੱਕ ਵਾਰੀ ਦੇ ਦਈਏ, ਤੁਸੀਂ ਆਪਣਾ ਪਾਸਪੋਰਟ ਦੇਖ ਲਓ, ਵੀਜ਼ਾ ਲੱਗਾ ਦੇਖ ਲਓ, ਔਰ ਦਰਸ਼ਕਾਂ ਨੂੰ ਵੀ ਦਿਖਾ ਦਿਓ ਕਿ ਵੀਜ਼ਾ ਲੱਗਿਆ। ਖੁਸ਼ੀ ਹੋ ਰਹੀ ਹੈ ਵੀਜ਼ਾ ਲੈ ਕੇ? ਬਹੁਤ ਸਰ। ਔਰ ਮੈਂ ਦੇਖ ਪਾ ਰਿਹਾ ਕਿ ਤੁਹਾਡਾ ਪ੍ਰੋਫਾਈਲ ਥੋੜ੍ਹਾ ਜਿਹਾ ਵੀਕ ਸੀ। ਹਾਂਜੀ ਸਰ। ਔਰ ਜਿਵੇਂ ਤੁਸੀਂ ਦੱਸ ਰਹੇ ਸੀ ਕਿ ਬਹੁਤ ਸਾਰੇ ਕੰਸਲਟੈਂਟ ਦੇ ਕੋਲ ਗਏ ਔਰ ਕਿਸੇ ਨੇ ਚੰਗੀ ਜਾਣਕਾਰੀ ਨਹੀਂ ਦਿੱਤੀ, ਜੇ ਜਾਣਕਾਰੀ ਨਹੀਂ ਦਿੱਤੀ ਤੇ ਭਰੋਸਾ ਨਹੀਂ ਦਿਖਾਇਆ ਵੀਜ਼ੇ ਦਾ, ਫਿਰ ਇਮੀਗ੍ਰੇਸ਼ਨ ਲੌਂਚ ਬਾਰੇ ਤੁਹਾਨੂੰ ਪਤਾ ਲੱਗਾ? ਕਿੱਥੋਂ ਪਤਾ ਕਿੱਥੋਂ ਲੱਗਾ ਇਮੀਗ੍ਰੇਸ਼ਨ ਲੌਂਚ? ਸਰ ਵੈਸੇ ਮੈਂ ਸੋਸ਼ਲ ਮੀਡੀਆ 'ਤੇ ਦੇਖਦੇ ਪਿਆ ਸੀ, ਕਾਫੀ ਏਜੰਟ ਦੇ ਚਲੋ ਹੁੰਦੇ ਸੀ, ਅਤੇ ਮੈਂ ਸੋਸ਼ਲ ਮੀਡੀਆ ਦੇਖੇ, ਫੇਸਬੁੱਕ 'ਤੇ ਦੇਖੀ ਸਰ ਦੀ ID ਅਤੇ ਚੈੱਕ ਕੀਤਾ ਸੀ, ਵੀਡੀਓ ਦੇਖੀਆਂ, ਅਤੇ ਫਿਰ ਮੈਂ ਵਿਜ਼ਿਟ ਕੀਤਾ ਸਰ ਤੋਂ, ਕਿ ਸਰ ਗਾਇਤਰੀ ਮੈਮ ਸੀ, ਇਹਨਾਂ ਨੂੰ ਵਿਜ਼ਿਟ ਗੱਲਬਾਤ ਕੀਤੀ, ਰਹਿ ਗਾਈਡ ਕੀਤਾ, ਸਹੀ ਚਲੋ ਸਹੀ ਲੱਗਾ, ਅਤੇ ਫਿਰ ਇੱਕ ਵਾਰੀ ਟਰਾਈ ਕੀਤਾ। ਟਰਾਈ ਕੀਤਾ ਤਾਂ ਪਹਿਲੀ ਵਾਰੀ ਤੀਰ ਜਿਹੜਾ ਨਿਸ਼ਾਨੇ 'ਚ ਜਾ ਕੇ ਲੱਗਾ। ਹਾਂਜੀ ਹਾਂਜੀ ਸਰ। ਔਰ ਵੀਜ਼ਾ ਲੱਗ ਗਿਆ। ਸੋ ਸਨੀ ਸਾਹਿਬ, ਇਹਨਾਂ ਦੇ ਪ੍ਰੋਫਾਈਲ ਦੇ ਵਿੱਚ ਅਸੀਂ ਦੇਖ ਪਾ ਰਹੇ ਹਾਂ ਕਿ ਸਤੰਬਰ ਦੇ ਵਿੱਚ ਜਿਹੜਾ ਇਹਨਾਂ ਦਾ ਵੀਜ਼ਾ ਐਕਸਪਾਇਰ ਵੀ ਹੋਣ ਵਾਲਾ। ਆਪਾਂ ਆਲਮੋਸਟ ਅਗਸਤ ਖਤਮ ਕਰ ਰਹੇ ਹਾਂ ਔਰ ਅਗਲੇ ਮਹੀਨੇ ਵੀਜ਼ਾ ਵੀ ਐਕਸਪਾਇਰ ਹੋ ਗਿਆ, ਫਿਰ ਕੀ ਫਿਊਚਰ ਕੀ ਹੈ ਇਸ ਪਾਸਪੋਰਟ ਦਾ? ਸਰ ਦੇਖੋ, ਨੋਰਮਲੀ ਟਾਈਮ ਕਾਫੀ ਘੱਟ ਹੈ ਇਹਨਾਂ ਕੋਲ, ਸੋ ਹਾਲਾਂਕਿ ਇਹਦਾ ਮਤਲਬ ਇਹ ਨਹੀਂ ਹੈ ਕਿ ਰਸਤੇ ਬੰਦ ਹੈਗੇ ਆ ਸਾਰੇ, ਠੀਕ ਹੈ? ਸੋ ਇਹਨਾਂ ਦਾ ਜਿਹੜਾ ਅੱਗੇ ਦਾ ਪ੍ਰੋਫਾਈਲ ਦਾ ਸਿਸਟਮ, ਵਾਈਫ ਦੇ ਨਾਲ ਡਿਪੈਂਡੈਂਟ ਹੀ ਚੱਲਣਾ ਇਹਨਾਂ ਨੇ, ਇਹਨਾਂ ਦੇ ਵਾਈਫ ਦਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਐਪਲੀਕੇਸ਼ਨ ਆਪਾਂ ਸਬਮਿਟ ਕਰਾਂਗੇ, ਜਿਵੇਂ ਇਹਨਾਂ ਨੂੰ ਉਹਨਾਂ ਦੀ ਟ੍ਰਾਂਸਕ੍ਰਿਪਟ ਅਤੇ ਕੰਪਲੀਸ਼ਨ ਲੈਟਰ ਮਿਲਦੀ ਹੈ। ਸੋ ਉਸ ਤੋਂ ਬਾਅਦ ਉਹਨਾਂ ਨੂੰ 9B ਦੀ ਇੰਪਲੋਇਮੈਂਟ ਜਦੋਂ ਮਿਲ ਜਾਏਗੀ ਕੈਨੇਡਾ 'ਚ, ਸੋ ਅਸੀਂ ਇਹਨਾਂ ਦੀ ਐਪਲੀਕੇਸ਼ਨ ਐਕਸਟੈਂਸ਼ਨ ਵਾਸਤੇ ਵਿਦ ਇਨ ਕੈਨੇਡਾ ਪਾ ਦਾਂਗੇ, ਜਿਹੜੀ ਕਿ ਅਰਾਊਂਡ 4 ਮਹੀਨੇ ਦੇ ਵਿਚਕਾਰ ਅਪਰੂਵ ਹੋ ਕੇ ਇਹਨਾਂ ਨੂੰ ਆ ਜਾਊਗੀ। ਸੋ ਕਿਸੇ ਤਰੀਕੇ ਦੇ ਵੀ ਜੇ ਹੋਰ ਵੀ ਐਪਲੀਕੈਂਟ ਸੁਣ ਰਹੇ ਨੇ, ਸੋ ਜੇ ਤੁਹਾਨੂੰ ਘੱਟ ਵੀਜ਼ਾ ਮਿਲਿਆ ਬਿਕੋਜ਼ ਇਸ ਤਰ੍ਹਾਂ ਹੋ ਰਿਹਾ ਹੈ ਬਿਕੋਜ਼ ਆਫ ਜਿਹੜੀਆਂ ਡਿਲੇ ਚੱਲ ਰਹੀਆਂ ਸੀਗੀਆਂ ਐਮਬੈਸੀ ਵੱਲੋਂ, ਸੋ ਉਹਦੇ ਕਰਕੇ ਹੋ ਸਕਦਾ ਹੈ ਕਈਆਂ ਨੂੰ ਸਤੰਬਰ ਤੱਕ ਦਾ ਵੀਜ਼ਾ ਮਿਲੇ। ਸੋ ਇਹਦੇ ਵਿੱਚ ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਬੜਾ ਸਿਸਟਮੈਟਿਕ ਪ੍ਰੋਸੀਜਰ ਬਣਿਆ ਹੋਇਆ, ਉਹ ਫੋਲੋ ਕਰੋ ਅਤੇ ਕਿਸੇ ਤਰੀਕੇ ਦੀ ਕੋਈ ਦਿੱਕਤ ਨਹੀਂ ਆਉਂਦੀ, ਵਿਦ ਇਨ ਕੈਨੇਡਾ ਈਜ਼ਲੀ ਅਪਰੂਵਲ ਮਿਲ ਜਾਂਦਾ। ਇਹਨਾਂ ਦਾ ਪ੍ਰੋਫਾਈਲ ਵੀ ਲੋ ਆ ਜਿਹੜਾ ਮੈਂ ਦੇਖ ਪਾ ਰਿਹਾ ਸੀ, ਲੱਗਦਾ ਨਹੀਂ ਸੀ ਵੀਜ਼ਾ ਲੱਗ ਜੂ, ਕਹਿੰਦੇ ਬਹੁਤ ਸਾਰੇ ਕੰਸਲਟੈਂਟ ਨੇ ਕਹਿਤਾ ਸੀ ਕਿ ਵੀਜ਼ਾ ਨਹੀਂ ਲੱਗੂਗਾ, ਇਹ ਸਲੂਨ ਚਲਾਉਂਦੇ ਨੇ ਜਿਹੜਾ ਹੈਰ ਸਲੂਨ ਹੁੰਦਾ ਜੀ, ਅਤੇ ਕਿੰਨੇ ਕੀ ਚੈਲੇਂਜ ਕੀ ਸੀ? ਲੱਗਦਾ ਸੀ ਵੀਜ਼ਾ ਲੱਗ ਜੂਗਾ ਜਦੋਂ ਬਾਕੀਆਂ ਨੇ ਮਨਾ ਕਰਤਾ, ਔਰ ਉਸ ਕੇਸ ਨੂੰ ਹੱਥ ਪਾਉਣਾ, ਤਾਂ ਇਹ ਖੁਦ
ਉਹਦੇ ਕੁਛ ਐਵੀਡੈਂਸਿਸ ਆਪਾਂ ਲਗਾਏ ਸੀਗੇ, ਠੀਕ ਹੈ, ਕੁਛ ਉਹਨਾਂ ਦੇ ਰਜਿਸਟ੍ਰੇਸ਼ਨ ਸੀਗੀਆਂ, ਆਪਾਂ ਉਹਨਾਂ ਨੂੰ ਯੂਜ਼ ਕੀਤਾ ਫਾਈਲ ਦੇ ਵਿੱਚ ਪ੍ਰੈਜੈਂਟ ਕੀਤਾ। ਸੋ ਅਲਟੀਮੇਟਲੀ ਖਾਸ ਕਰ ਦੂਸਰੀ ਗੱਲ ਇਹ ਵੀ ਹੈਗੀ, ਦੇਖੋ ਇਹ ਟ੍ਰੇਡ ਕਲਾਸ ਦੇ ਇਹਨਾਂ ਦਾ ਪ੍ਰੋਫਾਈਲ ਟ੍ਰੇਡ ਕਲਾਸ ਅੰਦਰ ਫਾਲ ਕਰਦਾ ਇੱਕ ਤਰੀਕੇ ਦੇ, ਕੈਨੇਡਾ ਦੀ ਗੱਲ ਕਰੀਏ। ਸੋ ਟ੍ਰੇਡ ਕਲਾਸ ਵਰਕਰ ਜਿਹੜੇ ਹੈਗੇ ਕਾਫੀ ਡਿਮਾਂਡ 'ਚ ਰਹਿੰਦੇ ਹਮੇਸ਼ਾ ਕੈਨੇਡਾ ਦੇ ਅੰਦਰ। ਸੋ ਅਸੀਂ ਉਸੇ ਆਸਪੈਕਟ ਨੂੰ ਯੂਜ਼ ਕਰਕੇ ਜਿਹੜੀ ਆਪਣੀ ਲੈਟਰ ਸਬਮਿਟ ਕੀਤੀ ਸੀਗੀ, ਅਸੀਂ ਇਹਨਾਂ ਦੇ ਪ੍ਰੋਫਾਈਲ ਨੂੰ ਹੀ ਹਾਈਲਾਈਟ ਕੀਤਾ ਓਵਰਆਲ ਕਿ ਟ੍ਰੇਡ ਕਲਾਸ ਵਰਕਰ ਹੈਗੇ ਆ ਜਿਹੜੇ ਕਿ ਹਮੇਸ਼ਾ ਕੈਨੇਡਾ ਦਾ ਸ਼ਾਰਟੇਜ ਰਹਿੰਦੇ ਆ। ਸੋ ਨਤੀਜਾ ਉਹੀ ਹੋਇਆ ਕਿ ਪੋਜ਼ਿਟਿਵ ਰਿਜ਼ਲਟ ਸਾਨੂੰ ਹਾਸਲ ਹੋਇਆ ਉਹਦੇ। ਜੀ, ਸੋ ਇੱਧਰ ਜੀ ਜੀ ਟਰੈਵਲ ਕਦੋਂ ਕਰਨ ਜਾ ਰਹੇ ਹੋ ਔਰ ਦ ਇਮੀਗ੍ਰੇਸ਼ਨ ਲੌਂਚ ਬਾਰੇ ਲੋਕਾਂ ਨੂੰ ਕੀ ਸੁਨੇਹਾ ਦਿਓਗੇ? ਟਰੈਵਲ ਸਰ ਲਾਸਟ ਵੀਕ ਹੀ ਕਰਨ ਲੱਗੇ ਅਗਸਤ ਦੇ। ਵੈਸੇ ਮੈਂ ਕਹਿੰਦਾ ਵਾਂ, ਰਿਕਮੈਂਡ ਕਰਦਾ ਲੋਕੇਸ਼ ਸਰ ਅਤੇ ਗਾਇਤਰੀ ਫੈਮ ਨੂੰ ਇੱਕ ਵਾਰੀ ਮਿਲੋ, ਵਧੀਆ ਗਾਈਡ ਕਰਦੇ ਉੱਦਾਂ, ਅਤੇ ਜ਼ਰੂਰ ਸਰ ਦੇਖਣਾ ਚਾਹੀਦਾ। ਚਲੋ, ਖੁਸ਼ੀ ਖੁਸ਼ੀ ਦੇ ਵਿੱਚ ਨਹੀਂ ਬੋਲਿਆ ਜਾ ਰਿਹਾ। ਇੰਦਰਜੀਤ ਸਿੰਘ ਫਲੌਰ ਤੋਂ ਬਿਲੋਂਗ ਕਰਦੇ ਨੇ, ਜ਼ਿਲ੍ਹਾ ਜਲੰਧਰ, ਸਪਾਊਸਲ ਓਪਨ ਵਰਕ ਪਰਮਿਟ ਅਪਰੂਵ ਹੋਇਆ। ਸੀ ਆਈ ਸੀ ਸੀ ਮੈਂਬਰ ਜਤਿਨ ਸਾਹਨੀ ਜੀ ਦੇ ਜੋ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ, ਜੋ ਮਾਰਗਦਰਸ਼ਨ ਕੀਤਾ, ਉੱਤੇ ਚੱਲਦਿਆਂ ਉਹਨਾਂ ਨੇ ਵੀਜ਼ਾ ਹਾਸਲ ਕਰ ਲਿਆ। ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਮੇਨ ਐਪਲੀਕੈਂਟ, ਤੁਹਾਡਾ ਸਪਾਊਸ ਜਿਹੜਾ ਕੈਨੇਡਾ ਦੇ ਵਿੱਚ ਆ, ਤੁਸੀਂ ਐਜ਼ ਏ ਡਿਪੈਂਡੈਂਟ ਜਾਣਾ ਚਾਹੁੰਦੇ ਹੋ, ਕੰਸਲਟੈਂਟ ਮਨਾ ਕਰ ਰਿਹਾ ਹੈ ਜਾਂ ਜ਼ਿਆਦਾ ਚੱਕਰਾਂ 'ਚ ਪਾ ਰਿਹਾ ਹੈ, ਤਾਂ ਇੱਕ ਵਾਰ ਜ਼ਰੂਰ ਦ ਇਮੀਗ੍ਰੇਸ਼ਨ ਲੌਂਚ ਟੀਮ ਨੂੰ ਸੰਪਰਕ ਕਰੋ। ਨੰਬਰ ਅਸੀਂ ਜਿਹੜਾ ਹੈ ਉਹ ਚਲਾ ਰਹੇ ਹਾਂ ਸਕਰੀਨ ਦੇ ਉੱਤੇ, ਇਸ ਨੰਬਰ ਨੂੰ ਨੋਟ ਕਰਕੇ ਆਪਣੇ ਫੋਨ ਤੋਂ ਕਾਲ ਕਰੋ, ਲੋਕੇਸ਼ ਸਰ ਨੂੰ ਮਿਲੋ, ਗਾਇਤਰੀ ਮੈਡਮ ਨੂੰ ਮਿਲੋ, ਜਾਂ ਜਤਿਨ ਸਾਹਨੀ ਜੀ ਅਗਰ ਇੰਡੀਆ 'ਚ ਮੌਜੂਦ ਨੇ, ਅਵੇਲੇਬਲ ਨੇ, ਤਾਂ ਉੱਥੇ ਇਹਨਾਂ ਨੂੰ ਮਿਲੋ। ਸਮਟਾਈਮਜ਼ ਉਹ ਕੈਨੇਡਾ ਹੁੰਦੇ ਨੇ ਕਿਉਂਕਿ ਕੈਨੇਡਾ ਸਰਕਾਰ ਹਾਈ ਕਮਿਸ਼ਨ ਤੋਂ ਅਪਰੂਵਡ ਨੇ, ਔਰ ਇੱਕ ਚੰਗਾ ਵਕੀਲ, ਚੰਗਾ ਅਪਰੂਵਡ ਮੈਂਬਰ ਹੀ ਤੁਹਾਡੇ ਵੀਜ਼ਿਆਂ ਨੂੰ ਸਕਸੈਸ ਤੱਕ ਲੈ ਕੇ ਜਾ ਸਕਦਾ ਹੈ। ਸੋ ਇੰਦਰਜੀਤ ਜੀ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ। ਓਕੇ, ਥੈਂਕ ਯੂ ਜੀ। ਸੋ ਨੈਕਸਟ ਕੈਂਡੀਡੇਟ ਜਗਜੀਤ ਸਿੰਘ ਸਾਡੇ ਨਾਲ ਹਾਜ਼ਰ ਨੇ, ਜਿਨ੍ਹਾਂ ਦਾ ਸਪਾਊਸਲ ਓਪਨ ਵਰਕ ਪਰਮਿਟ ਅਪਰੂਵ ਹੋਇਆ ਔਰ ਪਠਾਨਕੋਟ ਤੋਂ ਬਿਲੋਂਗ ਕਰਦੇ ਨੇ ਔਰ ਪਠਾਨਕੋਟ ਤੋਂ ਚੱਲ ਕੇ ਇੱਥੇ ਜਲੰਧਰ ਆਏ ਸੀ। ਸੋ ਦ ਇਮੀਗ੍ਰੇਸ਼ਨ ਲੌਂਚ ਦੀ ਸਰਵਿਸਿਜ਼ ਲਈਆਂ ਔਰ ਆਪਣੇ ਵੀਜ਼ਾ ਅਪਰੂਵ ਕੀਤਾ। ਮੈਂ ਚਾਹੂੰਗਾ ਕਿ ਜਗਜੀਤ ਸਿੰਘ ਉਹਨਾਂ ਨੂੰ ਇਹਨਾਂ ਦਾ ਪਾਸਪੋਰਟ ਦੇ ਦਈਏ। ਸੋ ਜਗਜੀਤ ਜੀ, ਬਹੁਤ ਬਹੁਤ ਮੁਬਾਰਕ ਕਿ ਪਾਸਪੋਰਟ ਤੁਹਾਨੂੰ ਹੈਂਡਓਵਰ ਕਰ ਰਹੇ ਹਾਂ, ਔਰ ਮੈਂ ਚਾਹੂੰਗਾ ਕਿ ਦਰਸ਼ਕਾਂ ਨੂੰ ਇੱਕ ਵੀ ਪਾਸਪੋਰਟ ਵਿਖਾ ਦਈਏ ਔਰ ਇਸ ਪਾਸਪੋਰਟ 'ਤੇ ਵੀਜ਼ਾ ਲੱਗਣ ਨੂੰ ਕਾਫੀ ਸਮਾਂ ਲੱਗ ਜਾਂਦਾ ਹੈ। ਤੁਹਾਡੇ ਤੋਂ ਪਹਿਲਾਂ ਬਹੁਤ ਸਾਰੇ ਇੱਥੇ ਕੈਂਡੀਡੇਟਸ ਆਏ, ਕਿਸੇ ਨੂੰ 6 ਸਾਲ ਲੱਗ ਗਏ, ਕਿਸੇ ਨੂੰ 4 ਸਾਲ ਲੱਗ ਗਏ, ਕਿਸੇ ਨੂੰ 5 ਸਾਲ ਲੱਗ ਗਏ, ਅਤੇ ਮੈਂ ਵੇਖ ਪਾ ਰਿਹਾ ਕਿ ਤੁਸੀਂ ਆਪਣੇ ਵਾਈਫ 'ਤੇ ਵੀਜ਼ਾ ਲੱਗਣ ਤੋਂ ਬਾਅਦ, ਟਰੈਵਲ ਕਰਨ ਤੋਂ ਬਾਅਦ 9-10 ਮਹੀਨੇ ਵੇਟ ਕੀਤੀ ਇੱਥੇ, ਤਾਂ ਇੰਨਾ ਲੰਬਾ ਸਮਾਂ ਵੇਟ ਕਿਉਂ ਕੀਤੀ ਵੀਜ਼ਾ ਅਪਲਾਈ ਕਰਨ ਗਿਆ? ਸਰ ਮੈਨੂੰ ਮਤਲਬ ਕੁਛ ਇਨਕੁਆਇਰੀ ਸੀਗੀਆਂ, ਜਿੱਦਾਂ ਕਿਸੇ ਨੇ ਸਾਨੂੰ ਕਿਹਾ ਸੀਗਾ ਵੀ ਮਤਲਬ ਜਿਹੜਾ ਵਾਈਫ ਦੇ ਜਾਣ ਤੋਂ 6 ਮਹੀਨੇ ਬਾਅਦ ਜਿਹੜਾ ਅਪਲਾਈ ਹੁੰਦਾ ਕੇਸ, ਅਤੇ ਇਸ ਚੱਕਰ 'ਚ ਸਾਨੂੰ ਨੌਲੇਜ ਨਹੀਂ ਸੀ ਵੀ ਮਤਲਬ ਇੱਦਾਂ ਦਾ ਕੁਛ ਵੀ ਨਹੀਂ ਹੈ ਵੀ ਮਤਲਬ ਜਾਣ ਤੋਂ ਕੁਛ ਦੇਰ ਬਾਅਦ ਹੀ ਆਪਾਂ ਅਪਲਾਈ ਕਰ ਸਕਦੇ ਹਾਂ। ਅਤੇ ਫਿਰ ਜਦੋਂ ਆਪਾਂ ਸਰ ਉਹਨਾਂ ਨਾਲ ਮਿਲੇ ਆ ਕੇ, ਅਤੇ ਇਹਨਾਂ ਨੇ ਸਾਨੂੰ ਗਾਈਡ ਕੀਤਾ, ਅਤੇ ਫਿਰ ਅਸੀਂ ਆਪਣਾ ਕੇਸ ਮਤਲਬ ਅਪਲਾਈ ਕੀਤਾ ਜੀ। ਔਰ ਸਾਨੀ ਸਾਹਿਬ, 9 ਮਹੀਨੇ ਇਹਨਾਂ ਨੂੰ ਦੇਖ ਪਾ ਰਿਹਾ ਕਿ 9 ਮਹੀਨੇ ਬਾਅਦ ਇਹਨਾਂ ਨੇ ਆਪਣੀ ਫਾਈਲ ਸਬਮਿਟ ਕੀਤੀ ਹੈ, ਪਰ ਆਪਾਂ ਜਦੋਂ ਹਰ ਵਾਰ ਇਸ ਮੰਚ 'ਤੇ ਬੈਠਦੇ ਹਾਂ, ਤੁਸੀਂ ਕਹਿੰਦੇ ਜੀ ਕੋਈ ਇੰਨਾ ਸਮਾਂ ਨਹੀਂ ਲੱਗਦਾ, ਸਰਕਾਰੀ ਕਾਲਜ ਹੋਣਾ ਚਾਹੀਦਾ ਹੈ, ਬੱਚਾ ਉੱਥੇ ਪੜ੍ਹਦਾ ਹੋਣਾ ਚਾਹੀਦਾ, ਅਸੀਂ 2-3 ਮਹੀਨੇ ਬਾਅਦ ਵੀ ਫਾਈਲ ਸਬਮਿਟ ਕਰ ਸਕਦੇ ਹਾਂ, ਫਿਰ ਕਿਉਂ ਲੋਕ ਗਲਤ ਗਾਈਡ ਕਰਦੇ ਨੇ ਕਿ 9 ਮਹੀਨੇ 6 ਮਹੀਨੇ 12 ਮਹੀਨੇ ਵੇਟ ਕਰੋ? ਸਰ ਦੇਖੋ, ਜਿਹਨੇ ਐਪਲੀਕੈਂਟ ਜਿਹੜੇ ਵੀ ਜਾਂਦੇ ਆ ਕਿਸੇ ਏਜੰਟ ਕੋਲ ਜਾਂਦੇ ਆ, ਜੇ ਉਸ ਏਜੰਟ ਨੇ ਮਲਟੀਪਲ ਐਪਲੀਕੇਸ਼ਨ ਹੈਂਡਲ ਨਹੀਂ ਕੀਤੀਆਂ, ਸਪਾਊਸਲ ਓਪਨ ਵਰਕ ਪਰਮਿਟ ਦੀ ਬਰੀਕੀ ਜਿਸ ਬੰਦੇ ਨੂੰ ਨਹੀਂ ਪਤਾ ਹੈਗੀ ਹੈ, ਉਹਨੂੰ ਬੇਸਿਕਲੀ ਇਹ ਵੀ ਨਹੀਂ ਪਤਾ ਕਿ ਇਹੋ ਜਿਹੀ ਕੋਈ ਰੈਗੂਲੇਸ਼ਨ ਅੰਦਰ ਪ੍ਰੋਵੀਜ਼ਨ ਹੈ ਹੀ ਨਹੀਂ ਕਿ 6 ਮਹੀਨੇ ਵੇਟ ਕਰਨੀ ਪੈਣੀ ਆ ਤੁਹਾਨੂੰ। ਸੋ ਜੇ ਤੁਸੀਂ ਇਹੋ ਜਿਹੇ ਬੰਦੇ ਮਗਰ ਲੱਗ ਕੇ ਆਪਣਾ ਟਾਈਮ ਖਰਾਬ ਕਰ ਰਹੇ ਹੋ, ਸੋ ਤੁਹਾਡੀ ਬਹੁਤ ਵੱਡੀ ਗਲਤੀ ਹੈ। ਕਿਸੇ ਐਜੂਕੇਟਡ ਬੰਦੇ ਕੋਲ ਜਾਓ, ਕਿਸੇ ਲਾਇਸੈਂਸ ਬੰਦੇ ਕੋਲ ਜਾਓ ਜਿਹੜਾ ਐਕਸਪਰਟੀਜ਼ ਰੱਖਦਾ ਹੈਗਾ, ਖਾਸ ਕਰਕੇ ਓਪਨ ਵਰਕਮੈਂਟ ਐਪਲੀਕੇਸ਼ਨ ਦੇ ਸਬਮਿਟ ਕਰਨ ਦੇ ਵਿਚਕਾਰ। ਅਸੀਂ ਹਰ ਵਾਰੀ ਮਨੀਸ਼ ਜੀ ਨੇ ਜਿਵੇਂ ਕਿਹਾ ਹੈਗਾ, ਹਰ ਵਾਰੀ ਹਰ ਸ਼ੋਅ 'ਚ ਚੀਜ਼ ਡਿਸਕਸ ਕਰਦੇ ਹਾਂ ਕਿ 6 ਮਹੀਨੇ ਵੇਟ ਕਰਨ ਦੀ ਲੋੜ ਨਹੀਂ ਹੈ। ਸੋ ਤੁਸੀਂ ਆਪਣੀ ਫਾਈਲ ਇਮੀਡੀਏਟਲੀ ਪ੍ਰੋਸੈਸ ਕਰ ਸਕਦੇ ਹੈਗੇ ਹੋ, ਜਿਹੜੀਆਂ ਬੇਸਿਕ ਰਿਕੁਆਇਰਮੈਂਟ ਹੈਗੀਆਂ ਉਹ ਜੇ ਪੂਰੀਆਂ ਨੇ, ਸੋ ਕੇਸ 'ਚ ਕੋਈ ਚੈਲੰਜ ਨਹੀਂ ਆਏਗਾ ਇਸ ਚੀਜ਼ ਨੂੰ ਜੀ। ਸੋ ਆਲਮੋਸਟ 27 ਸਤੰਬਰ 2021 ਨੂੰ ਫਾਈਲ ਇਹਨਾਂ ਨੇ ਸਬਮਿਟ ਕੀਤੀ ਸੀ ਔਰ 4 ਅਗਸਤ ਨੂੰ ਇਹਨਾਂ ਦਾ ਵੀਜ਼ਾ ਜਿਹੜਾ ਉਹ ਆਇਆ। ਸੋ 10 ਕੁ ਮਹੀਨੇ ਦਾ ਸਮਾਂ, 10-11 ਮਹੀਨੇ ਦਾ ਸਮਾਂ ਲੱਗ ਗਿਆ, ਪਰ ਰੀਸੈਂਟ ਅਸੀਂ ਵੇਖ ਰਹੇ ਹਾਂ ਕਿ 3-4 ਮਹੀਨੇ ਦੇ ਵਿੱਚ ਵੀਜ਼ਾ ਅਪਰੂਵ ਹੋ ਰਿਹਾ। ਸੋ ਕੀ ਇਹ ਡਿਪੈਂਡ ਕਿਵੇਂ, ਕਿੱਥੋਂ ਪਤਾ ਲੱਗਦਾ ਕਿੰਨੇ ਚਿਰ 'ਚ ਵੀਜ਼ਾ ਆਉਂਦਾ? ਕੀ ਮੈਡੀਕਲ ਤੋਂ ਬਾਅਦ ਪਤਾ ਲੱਗਦਾ ਹੈ ਜਾਂ ਫਾਈਲ ਜਦੋਂ ਰਿਵਿਊ ਹੋਣੀ ਸ਼ੁਰੂ ਹੁੰਦੀ ਉਸ ਤੋਂ ਬਾਅਦ ਪਤਾ ਲੱਗਦਾ? ਕੁਛ ਕੈਂਡੀਡੇਟ ਦੇ 3-3 ਮਹੀਨੇ 'ਚ ਵੀਜ਼ਾ ਆ ਜਾਂਦੇ, ਕੁਛ ਕੈਂਡੀਡੇਟ 10-10 ਮਹੀਨੇ ਤੱਕ ਵੀਜ਼ਾ ਆਉਂਦੇ। ਇਹ ਇੱਕ ਚੀਜ਼ਾਂ ਮੈਟਰ ਕੀ ਕਰਦੀਆਂ? ਸਰ ਦੇਖੋ, ਜਿਹੜੀ ਪੁਰਾਣੀਆਂ ਫਾਈਲਾਂ ਸੀਗੀਆਂ ਉਹ ਤੋਂ ਬਿਕੋਜ਼ ਐਮਬੈਸੀ ਦੀ ਜਿਹੜੀ ਡਿਲੇ ਸੀਗੀ ਉਹਦੇ ਕਰਕੇ ਲੇਟ ਹੋ ਰਹੀਆਂ ਸੀਗੀਆਂ, ਬਟ ਅੱਜ ਦੀ ਡੇਟ 'ਚ ਜਿੱਦਾਂ ਹੀ ਤੁਹਾਡਾ ਮੈਡੀਕਲ ਪਾਸ ਹੁੰਦਾ ਹੈ, ਉਸ ਤੋਂ ਬਾਅਦ ਤੁਹਾਡੀ ਜੇ ਐਪਲੀਕੇਸ਼ਨ ਇਮੀਡੀਏਟਲੀ ਰਿਵਿਊ 'ਚ ਆ ਜਾਂਦੀ ਹੈ, ਜਿਹੜਾ ਕਿ ਸਾਨੂੰ ਜਿਹੜਾ ਕੇਸ ਜਿਹੜਾ ਪ੍ਰੋਫਾਈਲ ਹੈਗਾ GCMS ਕੀ ਦੇ ਅੰਦਰ ਪਤਾ ਲੱਗ ਜਾਂਦਾ ਦੇਖ ਕੇ। ਸੋ ਉਸ ਤੋਂ ਬਾਅਦ ਤੁਸੀਂ ਐਕਸਪੈਕਟ ਕਰ ਸਕਦੇ ਹੋ ਕਿ ਡਿਸੀਜ਼ਨ ਜਲਦੀ ਆ ਜਾਏਗਾ। ਸੋ ਇਹਨਾਂ ਦੀ ਜਿਹੜੀ ਡਿਲੇ ਹੋਈ ਹੈ
ਸਰ ਮੈਂ 7 ਸਤੰਬਰ ਦੀ ਕਰਾਈ ਹੋਈ ਹੈ ਅੱਗੇ ਟਿਕਟ ਓਕੇ ਸੋ ਇਮੀਗ੍ਰੇਸ਼ਨ ਲੌਂਚ ਦੀ ਸਰਵਿਸਿਜ਼ ਕਿਵੇਂ ਦੀ ਲੱਗੀਆਂ ਔਰ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਇਮੀਗ੍ਰੇਸ਼ਨ ਲੌਂਚ ਬਾਰੇ ਸਰ ਬਹੁਤ ਵਧੀਆ ਸਰਵਿਸਿਜ਼ ਨੇ ਹਾਂਜੀ ਮੈਂ ਲੋਕਾਂ ਨੂੰ ਰਿਕਮੈਂਡ ਕਰਾਂਗਾ ਵੀ ਸਰ ਉਹਨਾਂ ਕੋਲ ਜ਼ਰੂਰ ਹੋਣ ਇੱਕ ਵਾਰੀ ਸਲਾਹ ਜ਼ਰੂਰ ਲੈਣ ਪਾਸਪੋਰਟ ਇੱਕ ਵਾਰ ਫਿਰ ਤੋਂ ਵਿਖਾ ਦਈਏ ਆਪਾਂ ਲੋਕਾਂ ਨੂੰ ਔਰ ਸਮਾਈਲ ਤੁਹਾਡੇ ਫੇਸ 'ਤੇ ਹੋਣੀ ਚਾਹੀਦੀ ਹੈ ਕਿਉਂਕਿ ਵੀਜ਼ਾ ਲੱਗ ਚੱਲਿਆ ਲੱਗ ਗਿਆ ਹੈ ਆਲਮੋਸਟ ਟਰੈਵਲ ਕਰਨਾ ਹੈ ਪਹੁੰਚਣਾ ਆਪਣੀ ਵਾਈਫ ਦੇ ਕੋਲ ਸੋ ਬਹੁਤ ਬਹੁਤ ਮੁਬਾਰਕਾਂ ਸਾਰੀ ਟੀਮ ਵੱਲੋਂ ਦ ਇਮੀਗ੍ਰੇਸ਼ਨ ਲੌਂਚ ਦੀ ਟੀਮ ਵੱਲੋਂ ਔਰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਔਰ ਤੁਹਾਡਾ ਫਿਊਚਰ ਜਿਹੜਾ ਕੈਨੇਡਾ ਦੇ ਵਿੱਚ ਸਿਕਿਓਰ ਹੈ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ ਸੋ ਨੈਕਸਟ ਕੈਂਡੀਡੇਟ ਸਾਡੇ ਕੋਲ ਸੰਦੀਪ ਸਿੰਘ ਜੋ ਕਿ ਪਾਸਪੋਰਟ ਲੈਣ ਆ ਜਾਏ ਨੇ ਦ ਇਮੀਗ੍ਰੇਸ਼ਨ ਲੌਂਚ ਰਾਹੀਂ ਇਹਨਾਂ ਨੇ ਵੀਜ਼ਾ ਅਪਲਾਈ ਕੀਤਾ ਸੀ ਔਰ ਵੀਜ਼ਾ ਆ ਗਿਆ ਤਹਿਸੀਲ ਬਾਬਾ ਬਕਾਲਾ ਜ਼ਿਲ੍ਹਾ ਅੰਮ੍ਰਿਤਸਰ ਨੂੰ ਬਿਲੋਂਗ ਕਰਦੇ ਨੇ ਔਰ ਸੰਦੀਪ ਸਿੰਘ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਸੰਦੀਪ ਜੀ ਤੁਹਾਡਾ ਪਾਸਪੋਰਟ ਜਿਹੜਾ ਹੈ ਉਹ ਆ ਚੁੱਕਾ ਹੈ ਔਰ ਮੈਂ ਚਾਹੂੰਗਾ ਕਿ ਪਾਸਪੋਰਟ ਤੁਸੀਂ ਵੀ ਦੇਖ ਲਓ ਔਰ ਦਰਸ਼ਕਾਂ ਨੂੰ ਦਿਖਾ ਦਈਏ ਪਾਸਪੋਰਟ ਕਿੰਨੀ ਖੁਸ਼ੀ ਹੋ ਰਹੀ ਹੈ ਵੀਜ਼ਾ ਦੇਖ ਕੇ ਤੁਹਾਡੇ ਵਾਈਫ ਆਲਰੇਡੀ ਕੈਨੇਡਾ ਦੇ ਵਿੱਚ ਸੈਟਲ ਨੇ ਪੜ੍ਹ ਰਹੇ ਨੇ ਕੋਲੰਬੀਆ ਕਾਲਜ ਦੇ ਵਿੱਚ ਔਰ ਹੁਣ ਤੁਸੀਂ ਉਹਨਾਂ ਨੂੰ ਜਿਹੜਾ ਉਹ ਮਿਲਣ ਜਾ ਰਹੇ ਹੋ ਤੁਹਾਡਾ ਸਪਾਊਸਲ ਓਪਨ ਵਰਕ ਪਰਮਿਟ ਲੱਗ ਚੁੱਕਾ ਹੈ ਖੁਸ਼ੀ ਕਿੰਨੀ ਹੋ ਰਹੀ ਹੈ ਬਹੁਤ ਜ਼ਿਆਦਾ ਔਰ ਮੈਂ ਚਾਹੂੰਗਾ ਕਿ ਦਰਸ਼ਕਾਂ ਨੂੰ ਪਾਸਪੋਰਟ ਦਿਖਾ ਦਿਓ ਇੱਕ ਵਾਰੀ ਵਾਲਾ ਔਰ ਲੋਕਾਂ ਨੂੰ ਯਕੀਨ ਹੋ ਜਾਏ ਕਿ ਵੀਜ਼ੇ ਲੱਗਦੇ ਹੈ ਡਰ ਕਿੰਨਾ ਕੁ ਸੀ ਇਸ ਵੀਜ਼ੇ ਨੂੰ ਲੈ ਕੇ ਡਰ ਤਾਂ 100% ਹੀ ਪੂਰਾ ਸੀ ਜਦੋਂ ਮਿਲੇ ਬਟਾਲੇ ਗਏ ਇਹਨਾਂ ਦੀ ਬ੍ਰਾਂਚ ਸੀ ਅਤੇ ਉਹਨਾਂ ਨੇ ਸਾਨੂੰ ਬਹੁਤ ਵਧੀਆ ਜਿੱਦਾਂ ਦੱਸਿਆ ਗਾਈਡਨੈਂਸ ਬਹੁਤ ਵਧੀਆ ਕੀਤੀ ਹੋਰ ਕਿਸੇ ਏਜੰਟ ਨੂੰ ਮਿਲੇ ਸੀ ਪਹਿਲਾਂ ਹੋਰ ਹਾਂਜੀ 3-4 ਜਣਿਆਂ ਨੂੰ ਮਿਲੇ ਹਾਂ ਤਾਂ ਉੱਥੇ ਯਕੀਨ ਕਿਉਂ ਨਹੀਂ ਵੱਜਾ ਉੱਥੇ ਪਹਿਲਾਂ ਤਾਂ ਉਹਨਾਂ ਨੇ ਫੰਡ ਹੀ ਆਖਿਆ ਵੀ 2 ਲੱਖ ਰੁਪਏ ਦੀ ਲੋੜ ਹੈ ਤੈਨੂੰ ਤਾਂ ਕੋਈ ਲੋੜ ਹੀ ਨਹੀਂ ਫੰਡਣ ਦੀ ਅਤੇ ਮੁੜ ਕੇ ਜਦੋਂ ਇਹਨਾਂ ਗਏ ਉਹਨਾਂ ਨੇ ਆਖਿਆ ਫੰਡ ਦਾ ਵੀ ਲੋੜ ਆ ਅਤੇ ਉਹਨਾਂ ਦੇ ਪਰੂਫ ਦੀ ਵੀ ਲੋੜ ਆ ਵੀ ਜਿੱਥੋਂ ਤੁਸੀਂ ਵੀ ਪੈਸੇ ਜਿੱਥੋਂ ਆਉਂਦੇ ਆ ਜਿੱਥੋਂ ਜਾਂਦੇ ਆ ਵੀ ਪੂਰਾ ਡਿਟੇਲ ਦੇ ਹਿਸਾਬ ਨਾਲ ਵੀ ਫਾਈਲ ਜੀ ਵਧੀਆ ਜੀ ਲੱਗੀ ਅਤੇ ਫਿਰ ਮੇਰੇ ਫਾਦਰ ਸਾਹਿਬ ਵੀ ਨਾਲ ਹੀ ਅਤੇ ਮੈਂ ਆਪਣੇ ਬ੍ਰਦਰ ਨਾਲ ਵੀ ਪੂਰੀ ਗੱਲ ਕੀਤੀ ਵਾਈਫ ਨਾਲ ਵੀ ਗੱਲ ਕੀਤੀ ਅਤੇ ਉਹਨਾਂ ਨੂੰ ਗੱਲਾਂ ਦੱਸੀਆਂ ਇਹਨਾਂ ਦੀਆਂ ਵੀ ਕੀ ਹਿਸਾਬ ਕਿਤਾਬ ਆ ਅਤੇ ਉਹਨਾਂ ਨੇ ਵੀ ਕਿਹਾ ਵੀ ਵਧੀਆ ਆ ਵੀ ਪੁੱਛਿਆ ਪੱਛਿਆ ਅਤੇ ਉਹਨਾਂ ਨੇ ਪੂਰਾ ਡਨ ਕੀਤਾ ਵੀ ਟਰੱਸਟ ਕੀਤਾ ਅਤੇ ਫਿਰ ਅਸੀਂ ਓਕੇ ਕੀਤਾ ਜੀ ਔਰ ਪੂਰੀ ਘੋਖ ਕੀਤੀ ਪਹਿਲਾਂ ਫਾਈਲ ਲਾਉਣ ਤੋਂ ਪਹਿਲਾਂ ਹਾਂਜੀ ਹਾਂਜੀ ਪੂਰੀ ਬਹੁਤ ਦੂਰ ਤੱਕ ਗਿਆ ਮੈਂ ਹਾਂਜੀ ਅਤੇ ਕਿਤੇ ਕਿਤੇ ਕਿਸੇ ਮੌਕੇ 'ਤੇ ਆ ਕੇ ਇਹ ਨਹੀਂ ਲੱਗਾ ਕਿ ਨਹੀਂ ਇਹ ਝੂਠ ਬੋਲਦੇ ਪਏ ਆ ਜਾਂ ਬਾਕੀ ਏਜੰਟਾਂ ਕੋਈ ਵੀ ਮੇਰੇ ਨਾਲ ਠੱਗੀ ਮਾਰਨਗੇ ਨਹੀਂ ਅਸਲ ਵਿੱਚ ਇੰਨਾ ਨਹੀਂ ਲੱਗੇ ਜਦੋਂ ਉਹਨਾਂ ਨੇ ਸਮਝਾਇਆ ਨਾ ਮੈਨੂੰ ਪੂਰਾ ਸਾਰੀਆਂ ਗੱਲਾਂ ਮੈਂ ਫੋਨ 'ਤੇ ਮੇਰੀ ਵਾਈਫ ਨਾਲ ਹੀ ਵੀ ਫੋਨ ਚਲੋ ਬਾਹਰ ਹੀ ਉਹ ਪਰ ਫੋਨ 'ਤੇ ਸੁਣਦੇ ਇਹ ਗੱਲਾਂ ਅਤੇ ਉਹਨਾਂ ਨੇ ਕਿਹਾ ਨਹੀਂ ਵੀ ਜਿਹੜੀਆਂ ਗੱਲਾਂ ਦੱਸਣ ਦੇ ਵਧੀਆ ਆ ਅਤੇ ਪਾਪਾ ਮੇਰੇ ਨਾਲ ਹੀ ਬ੍ਰਦਰ ਨੂੰ ਮੈਂ ਸਾਰਾ ਕੁਝ ਦੱਸਿਆ ਆਏ ਮੇਰੇ ਬ੍ਰਦਰ ਨਾਲ ਵੱਡੇ ਅਤੇ ਨਹੀਂ ਆਉਂਦੇ ਬਹੁਤ ਅੱਛਾ ਤੁਹਾਡੀ ਕੁਆਲੀਫਿਕੇਸ਼ਨ ਕੀ ਪੜ੍ਹੇ ਕਿੰਨਾ ਕੋ ਮੈਂ ਤਾਂ 10th ਕੀਤੀ ਸਰਟੀਫਿਕੇਟ ਉਹ ਤਾਂ ਪਲੱਸ ਟੂ ਕੀਤੀ ਆ ਅਤੇ ਪਲੱਸ ਟੂ ਥੋੜ੍ਹੀ ਲੇਟ ਕੀਤੀ ਮੈਂ ਅਤੇ ਆਉਂਦੇ ਵੀ ਪਲੱਸ ਟੂ ਰਹਿਣ ਦੇ ਵੀ ਨਾ ਸਰਟੀਫਿਕੇਟ ਲਾ ਦੇ ਪਰ 10th ਦੇ ਆਧਾਰ ਦੇ ਨਾਲ ਲਾ ਕੇ ਅਤੇ ਅੱਛਾ ਸਾਨੀ ਸਾਹਿਬ 12ਵੀਂ ਪਾਸ ਬੱਚੇ ਨੇ ਜਦੋਂ ਸਪਾਊਸ ਓਪਨ ਵਰਕ ਪਰਮਿਟ ਅਪਲਾਈ ਕਰਨਾ ਹੁੰਦਾ ਹੈ ਅਸੀਂ ਹਰ ਵਾਰ ਪੁੱਛਦੇ ਕਿ 12ਵੀਂ ਪਾਸ ਬਹੁਤ ਵੱਡਾ ਚੈਲੰਜ ਆ ਇਹ ਹੁਣ 10ਵੀਂ ਪਾਸ ਆ ਅਤੇ ਇਹਨਾਂ ਦਾ ਵੀਜ਼ਾ ਕਿਵੇਂ ਲੱਗ ਗਿਆ ਸਰ ਹਮੇਸ਼ਾ ਅਸੀਂ ਪਹਿਲਾਂ ਵੀ ਇਹੀ ਗੱਲ ਕੀਤੀ ਹੈਗੀ ਤੁਹਾਡੀ ਕੁਆਲੀਫਿਕੇਸ਼ਨ ਘੱਟ ਹੈਗੀ ਹੈ 12ਵੀਂ ਪੜ੍ਹੇ ਹੈਗੇ ਹੋ ਅਤੇ ਕਿਸੇ ਤਰੀਕੇ ਨਾਲ ਘਬਰਾਉਣ ਦੀ ਲੋੜ ਨਹੀਂ ਹੈਗੀ ਬਿਕੋਜ਼ ਦੇਖੋ ਇਸ ਐਪਲੀਕੇਸ਼ਨ ਦੇ ਬੇਸਿਸ ਅਲਟੀਮੇਟਲੀ ਕੁਆਲੀਫਿਕੇਸ਼ਨ ਕਿਤੇ ਜ਼ਿਆਦਾ ਇੰਪੋਰਟੈਂਸ ਮੈਨੇ ਨਹੀਂ ਰੱਖਦੀ ਹੈ ਠੀਕ ਹੈ ਬਿਕੋਜ਼ ਜਿਹੜੇ ਬੇਸਿਸ ਹੈਗੇ ਆ ਮੈਰਿਜ ਦਾ ਬੇਸ ਸਭ ਤੋਂ ਸਟਰੋਂਗ ਬੇਸ ਹੈਗਾ ਸੋ ਜੇ ਤੁਹਾਡੀ ਕੁਆਲੀਫਿਕੇਸ਼ਨ ਘੱਟ ਵੀ ਹੈਗੀ ਹੈ ਸੋ ਕਿਸੇ ਤਰੀਕੇ ਨਾਲ ਘਬਰਾਉਣ ਦੀ ਲੋੜ ਨਹੀਂ ਹੈਗੀ ਹੈ ਬੇਝਿਜਕ ਹੋ ਕੇ ਆਪਣੀ ਫਾਈਲ ਲਓ ਦੂਸਰੀ ਗੱਲ ਸੰਦੀਪ ਨੇ ਜਿਸ ਤਰ੍ਹਾਂ ਕਿ ਇਹਨਾਂ ਨੇ ਚੰਗੇ ਤਰੀਕੇ ਨਾਲ ਜਾਂਚ ਪੜਤਾਲ ਕੀਤੀ ਇੰਕੁਆਇਰੀ ਕੀਤੀ ਕੰਸਲਟੈਂਟ ਬਾਰੇ ਓਬਵੀਅਸਲੀ ਮੈਂ ਹਰ ਪਲੇਟਫਾਰਮ 'ਤੇ ਕਹਿੰਦਾ ਤੁਸੀਂ ਜਿਹੜੇ ਵੀ ਕੰਸਲਟੈਂਟ ਕੋਲ ਜਾ ਰਹੇ ਹੋ ਜ਼ਰੂਰ ਉਹਦੀ ਜਾਂਚ ਪੜਤਾਲ ਕਰੋ ਉਹਦੀ ਕੁਆਲੀਫਿਕੇਸ਼ਨ ਦੇਖੋ ਉਹਦੀ ਲਾਇਸੈਂਸਿਸ ਦੇਖੋ ਕਿ ਉਹ ਕਿੱਥੋਂ ਮਾਨਤਾ ਪ੍ਰਾਪਤ ਹੈਗਾ ਬਿਕੋਜ਼ ਜੇ ਅਸੀਂ ਕਿਸੇ ਡਾਕਟਰ ਕੋਲ ਵੀ ਜਾਂਦੇ ਹਾਂ ਅਸੀਂ ਇਲਾਜ ਕਰਾਉਣਾ ਹੁੰਦਾ ਅਸੀਂ ਪਹਿਲਾਂ ਦੇਖਦੇ ਹਾਂ ਡਾਕਟਰ ਕਿੰਨਾ ਕੁਆਲੀਫਾਈਡ ਹੈ ਕਿ ਉਹ ਤਜਰਬਾ ਰੱਖਦਾ ਹੈ ਇਹੋ ਜਿਹੇ ਮਰਜ਼ ਦਾ ਇਲਾਜ ਕਰਨ ਵਾਸਤੇ ਸੋ ਜੇ ਤੁਸੀਂ ਕਿਸੇ ਕੰਸਲਟੈਂਟ ਕੋਲ ਜਾ ਰਹੇ ਹੋ ਅਲਟੀਮੇਟਲੀ ਤੁਸੀਂ ਉਹਦੇ ਹੱਥ 'ਚ ਆਪਣਾ ਭਵਿੱਖ ਦਾ ਇੱਕ ਬਹੁਤ ਇੰਪੋਰਟੈਂਟ ਡਿਸੀਜ਼ਨ ਦੇ ਰਹੇ ਹੋ ਸੋ ਬਹੁਤ ਜ਼ਰੂਰੀ ਹੈ ਕਿ ਆਪਣੇ ਕੰਸਲਟੈਂਟ ਦੀ ਜਾਂਚ ਪੜਤਾਲ ਕਰੋ ਜੀ ਔਰ ਖੇਤੀਬਾੜੀ ਕਰਦੇ ਨੇ ਡੇਅਰੀ ਫਾਰਮਿੰਗ ਕਰਦੇ ਨੇ 15 ਮਾਰਚ ਨੂੰ ਇਹਨਾਂ ਨੇ ਆਪਣੀ ਜਿਹੜੀ ਫਾਈਲ ਜਿਹੜੀ ਸਬਮਿਟ ਕੀਤੀ ਸੀ 15 ਮਾਰਚ 2022 ਨੂੰ ਔਰ 4 ਅਗਸਤ 2022 ਨੂੰ ਇਹਨਾਂ ਦਾ ਜਿਹੜਾ ਉਹ ਪਾਸਪੋਰਟ ਰਿਕੁਐਸਟ ਆ ਗਈ ਯਾਨੀ ਆਲਮੋਸਟ 6 ਮਹੀਨੇ ਲੱਗੇ ਇਹਨਾਂ ਦੀ ਫਾਈਲ ਨੂੰ ਜੀ ਸੋ ਤੁਸੀਂ ਵੀ ਅਗਰ ਸਪਾਊਸਲ ਓਪਨ ਵਰਕ ਪਰਮਿਟ ਅਪਲਾਈ ਕਰਨਾ ਚਾਹੁੰਦੇ ਹੋ ਤੁਹਾਡਾ ਸਪਾਊਸ ਜਿਹੜਾ ਕੈਨੇਡਾ ਦੇ ਵਿੱਚ ਆ ਤਾਂ ਇਮੀਗ੍ਰੇਸ਼ਨ ਲੌਂਚ ਦੀ ਟੀਮ ਨੂੰ ਮਿਲ ਸਕਦੀ ਹੋ ਨੰਬਰ ਅਸੀਂ ਸਕਰੀਨ 'ਤੇ ਚਲਾ ਰਹੇ ਹਾਂ ਆਲਰੇਡੀ ਇਸ ਨੰਬਰ 'ਤੇ ਕਾਲ ਕਰਕੇ ਇਨਫੋਰਮੇਸ਼ਨ ਲਓ ਜਾਣਕਾਰੀ ਲਓ ਪੇਰੈਂਟਸ ਨੂੰ ਲੈ ਕੇ ਨਾਲ ਦਫ਼ਤਰ 'ਚ ਪਹੁੰਚੋ ਆਪਣੇ ਕੇਸਿਸ ਅਪਲਾਈ ਕਰੋ ਔਰ ਆਪਣੇ ਸਪਾਊਸ ਦੇ ਕੋਲ ਓਪਨ ਵਰਕ ਪਰਮਿਟ ਜਾਣ ਦੇ ਸੁਪਨੇ ਪੂਰੇ ਕਰੋ ਔਰ ਸੰਦੀਪ ਜੀ ਬਹੁਤ ਬਹੁਤ ਸ਼ੁਕਰੀਆ ਤੁਸੀਂ ਇੰਨੀ ਦੂਰੋਂ ਚੱਲ ਕੇ ਆਏ ਹੋ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿੱਤੀ ਮੈਸੇਜ ਕੀ ਦੇਣਾ ਚਾਹੋਗੇ ਇਮੀਗ੍ਰੇਸ਼ਨ ਲੌਂਚ ਟੀਮ ਬਾਰੇ ਨਹੀਂ ਮੈਸੇਜ ਤਾਂ ਬਹੁਤ ਵਧੀਆ ਜੀ ਮੇਰੇ ਤਾਂ ਐਕਸਪੀਰੀਅੰਸ
ਵੀ ਫੋਨ ਵੀ ਜਦੋਂ ਕਰਦਾ ਵੀ ਜਦੋਂ ਹੁੰਦਾ ਵੀ ਚਲੋ ਦੱਸੋ ਕੀ ਹਿਸਾਬ ਦਾ ਤੇ ਬਹੁਤ ਵਧੀਆ ਡੀਲ ਕਰਦੇ ਬਾਕੀ ਲੋਕਾਂ ਨੂੰ ਕਹੋਗੇ ਕਿੱਥੇ ਆ ਜਾਓ ਹਾਂਜੀ ਹਾਂਜੀ ਮੈਂ ਤਾਂ ਜ਼ਰੂਰ ਆਖੂੰਗਾ ਵੀ ਇਹਨਾਂ ਨੂੰ ਮਿਲੋ ਤੁਹਾਡੇ ਪੀੜੇ ਵਿਚਾਰ ਸੁਣੋ ਤੇ ਫਿਰ ਪਤਾ ਲੱਗਦਾ ਉਦਾਂ ਚਲੋ ਗੱਲਾਂ ਨੇ ਬਾਹਰੋਂ ਬਾਹਰੋਂ ਕੀ ਪਤਾ ਲੱਗਣਾ ਚਲੋ ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਲਈ ਔਰ ਸਾਨੀ ਸਾਹਿਬ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ ਮਨੀਸ਼ ਜੀ ਥੈਂਕ ਯੂ